जस टीवी देख रहे हो तुसीं, मैं केपी सिंह टू द पॉइंट वी तुहाडा स्वागत करदा। जेईई नीट इस ते सियासत भी हो रही है, पर इस सियासत दे नाल असल मुद्दा की हैगा उस नूं समझण की कोशिश किन्नी की जा रही है, साडा सवाल इह है। साडे स्टूडियो दे विच, साडी टीवी डिबेट दे विच इस नूं किन्नी थां मिलदी पई है, इह वी अपने आप विच सवाल हैगा। देश दे भविख नाल जुड़िया होया सवाल है, ते इस करके वार वार पोलीटिकल पार्टीज़ उह मीटिंगां करदियां पईआं। इस सब दे विचाले स्टूडेंट है वह डर दे साए विच, आपदे भविख दे डर दे विचाले अपने जिहड़े एडमिट कार्ड हैगे उहनां नूं डाउनलोड करदे पिया। सरकार कहिंदी है कि डाउनलोडिंग हो गई है, तां दा मतलब विद्यार्थी तैयार ने। इहदा मतलब यह नहीं हुंदा कि डाउनलोडिंग हो गई है तां विद्यार्थी तैयार ने, इहदा मतलब यह हुंदा कि उहनां नूं अपने भविख की चिंता हैगी है। इहदा मतलब यह भी हुंदा कि सरकार नूं इस भविख की चिंता किन्नी हैगी है। इहदा मतलब यह भी हुंदा कि जिहड़ी टैसटिंग करोना वाली होनी चाहीदी उह सब दे विचाले इस एंट्रेंस टैस्ट की जरूरत किन्नी हैगी है। बहुत सारे सवाल है, साडा इक्को सवाल होवेगा, जेईई नीट किस दा इम्तिहान। बड़ा सवाल इस डिबेट के पूछा जाएगा, करोना काल में एंट्रेंस टैस्ट के बहाने किस के की ने निशाने। इस सवाल पर बहस करा, पैनल साडा मौजूद है, उन्होंने तारुफ करा रहे हैं। डॉक्टर प्याला गर्ग एजुकेशनिस्ट ने, एस एस चन्नी भारतीय जनता पार्टी के बुला रहे हैं, एच एस किंगरा कांग्रेस से बुला रहे हैं। तिना मेहमाना का बहुत स्वागत करते सर। सीधा सवाल किंगरा साहब तुहाडे कोल लैके आऊँगा मैं। किंगरा साहब, विद्यार्थियों की समस्या तुसीं समझदे हो सर, जां सियासी समस्या इसनों बना के पेश किया जा रहा? किंगरा साहब नहीं, देखो तीन गल् हो गई, क्योंकि एक वॉर टाइम, एक एपीडेमिक टाइम, इन्ह दोनों टाइम के प्रायोरिटीज़ जड़िया ने वह बदल जाएं ने। एक तो धक्केशाही आवाम के नाल कदे नहीं करनी चाहिए, आवाम नूं पुछ के, जनता नूं पुछ के फैसले लेने चाहिए है कि जनता उन्हां, क्योंकि इन्हां दे विच सरकार का सहयोग बड़ा जरूरी है, लोगों का सरकार के प्रति कॉन्फिडेंस, लोगों की तैयारी सरकार को सहयोग कर वॉर टाइम के भी एपीडेमिक के भी, क्योंकि कोई भी एपीडेमिक जोड़ा है वो कदे भी कंट्रोल नहीं किया जा सकता जिन्ना चर लोग सहयोग न कर, कोई जंग नहीं लड़ी जा सकती जिन्ना चर जनता सहयोग न करे। जनता का सहयोग किवें मिलता है, कहें यू पुट द लास्ट बिफोर द फस्ट। जे कोई पोलीटिकल पार्टी ये सोचती है कि जनता सब तो मगरों आती है, फैसले असी लेने हैं, तो वह पोलीटिकल पार्टी समझती नहीं कि जनता सब तो मूहरे होनी चाहिए है। जनता की चाहती है, दूजी गल हालात की चाहते हैं। हालात इस तरह के ने कि तुम बच्चों एक्सपोज करोगे, उत्थे जाके बच्चों कहोगे पर्सनल डिस्टेंसिंग करो, हो सकता है कुर्सी के उत्ते अज कोई होर बैठा हो, कल उस कुर्सी पर आकर कोई होर बैठ जाए, कोई पॉजिटिव बंदा बैठ जाए वो कल दूजा बैठ जाए। इट इज़ ए वेरी इनफेक्शियस एंड कंटेजियस डिजीज, इस तो ज़्यादा अज तक कोई कंटेजियस नहीं होगा। इसकी सर्वाइवल जोड़ा वायरस का वो बहुत लंबा समा तक चलता है, वायरस की जी विरुलेंस है वो बड़ा लंबा चल रही है डिफरेंट मैटर के उत्ते। किंगरा साहब, सो किंगरा साहब फैसला नहीं करना चाहिए, किंगरा साहब चाहते के देखो इस तरह का धक्काशाही ना करो। ठीक है सर, ऑर्डिनरी किसानों नाल धक्का कर लिया। ठीक है सर, ठीक है सर, ठीक है किंगरा साहब, ठीक है तुहाडा पॉइंट आ गया सर, पॉइंट आ गया। आप किसान वाले पास ना जाइए, वक्री डिबेट का विषय है। चन्नी साहब, ठीक ठीक है सर, ठीक है। चन्नी साहब, सर कैप्टन अमरिंदर सिंह ने तीन बारी चिट्ठी लिखी है, वह कह रहे हैं ममता बैनर्जी महाराष्ट्र के मुख्यमंत्री, मैं कहिंदा कहिंदा नाम लवां सर, इन्होंने मीटिंग भी कर ली है वक्री, सर उन्होंने सारे चीज़ों पासे रख दो, स्टूडेंट्स सर जी डिमांड करते पे, सोशल मीडिया से कंपेन चलती पी है, ये वक्री गल है कि साडा मेन स्ट्रीम मीडिया इस मुद्दे पर चर्चा कर तो पासे हो रहा है, उसके बावजूद सर तुसी सुनते नहीं पे। चन्नी साहब के पी जी, सब तो पहला तो मैं तुहानू मेरे को पैनलिस्ट और सारे स्रोतियां सत श्री अकाल कहना है जी। और मैं एक गल इस तो शुरू करांगा कि जिहड़ियां नॉन बीजेपी रूल स्टेट्स ने उही समझदियां ने भी उही जनता का जिहड़ा हित है विचार सकदियां ने, जां स्टूडेंट्स का हित विचार सकदियां ने, और
ਮੈਂ ਚੰਡੀਗੜ੍ਹ ਦੇਖਿਆ ਹੈ ਕਿ ਸਟੂਡੈਂਟਸ ਨਹੀਂ ਕੋਈ ਅੱਗੇ ਆ ਰਿਹਾ, ਰਾਦਰ ਇਹਨਾਂ ਦੇ ਜਿਹੜੇ ਪੋਲੀਟੀਕਲ ਵਰਕਰਸ ਨੇ ਉਹ ਹੀ ਡੈਮੋਨਸਟ੍ਰੇਸ਼ਨ ਕਰ ਰਹੇ ਨੇ। ਔਰ ਮਿਸਿਸ ਸੋਨੀਆ ਗਾਂਧੀ ਨੇ ਵੀ ਵੱਖਰੀ ਮੀਟਿੰਗ ਲੈ ਲਈ, ਜਿਹੜੀ ਇਹ ਕੀ ਸਮਝਦੇ ਨੇ ਕਿ ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈਗੀ ਹੈ। ਚੰਨੀ ਸਾਹਿਬ ਤੁਸੀਂ ਬਹੁਤ ਬਹੁਤ ਸਿਆਣੇ ਹੋ, ਬੜੇ ਸੁਲਝੇ ਹੋ। ਚੰਨੀ ਸਾਹਿਬ ਆਪਾਂ ਇਸ ਨੂੰ ਪੋਲੀਟੀਕਲ ਮੂਵਮੈਂਟ ਦੀ ਬਜਾਏ ਮੈਂ ਸਟੂਡੈਂਟ ਮੂਵਮੈਂਟ ਦੀ ਗੱਲ ਕਰਦਾ ਪਿਆ। ਚੰਨੀ ਸਾਹਿਬ ਆਪਾਂ ਫਿਰ ਸੋਨੀਆ ਗਾਂਧੀ ਤੇ ਲੈ ਗਏ ਸਰ, ਛੱਡੋ ਸਾਰੇ ਤਸਵੀਰਾਂ ਨੂੰ, ਭੁੱਲ ਜਾਓ ਸਰ ਜਿਹੜੀਆਂ ਲੱਗੀਆਂ, ਭੁੱਲ ਜਾਓ ਸਾਰਿਆਂ ਨਾਲ ਤਸਵੀਰਾਂ ਨੂੰ। ਸਰ ਸਟੂਡੈਂਟ ਦੀ ਤਸਵੀਰ ਆਪਦੇ ਸਾਹਮਣੇ ਰੱਖ ਕੇ ਦੇਖੋ ਚੰਨੀ ਸਾਹਿਬ, ਜੇ ਤੁਹਾਡਾ ਸਾਡਾ ਕਿਸੇ ਦਾ ਭਰਾ ਭੈਣ ਬੱਚਾ ਉੱਥੇ ਜਾਊਗਾ ਤੇ ਸਰ ਉਹਦਾ ਉਹਦੇ ਲਈ ਖਤਰਾ ਹੈ ਜਾਂ ਨਹੀਂ? ਚੰਨੀ ਸਾਹਿਬ ਦੇਖੋ ਇਹ ਬੜਾ ਮਾੜਾ ਸਮਾਂ ਚੱਲ ਰਿਹਾ ਹੈ, ਪੈਂਡੇਮਿਕ ਦਾ ਸਮਾਂ ਚੱਲ ਰਿਹਾ ਹੈਗਾ, ਸਾਰੀ ਦੁਨੀਆ ਦੇ ਵਿੱਚ ਗ੍ਰਸਤੀ ਗਈ ਹੈਗੀ ਹੈ, ਪਰ ਜਿਹੜੀ ਲਾਈਫ ਹੈ ਇੱਕ ਅਸੀਂ ਹਰ ਚੀਜ਼ ਛੱਡ ਸਕਦੇ ਹਾਂ, ਅਸੀਂ ਜੀਣਾ ਨਹੀਂ ਛੱਡ ਸਕਦੇ, ਰਹਿਣਾ ਨਹੀਂ ਛੱਡ ਸਕਦੇ, ਖਾਣਾ ਪੀਣਾ ਨਹੀਂ ਛੱਡ ਸਕਦੇ, ਔਰ ਆਪਣਾ ਜਿਹੜਾ ਫਿਊਚਰ ਹੈ ਉਹਨੂੰ ਨਹੀਂ ਛੱਡ ਸਕਦੇ। ਔਰ ਜੇ ਇਸ ਤਰ੍ਹਾਂ ਦੀ ਗੱਲ ਹੈਗੀ ਹੈ ਤੇ ਅਸੀਂ ਅਨਲੋਕ ਕਿਉਂ ਹੋ ਰਹੇ ਹਾਂ? ਹਰ ਚੀਜ਼ ਅਸੀਂ ਅਨਲੋਕ ਕਰੀ ਜਾ ਰਹੇ ਹਾਂ, ਜੇ ਇਹ ਕਹਿ ਅਸੀਂ ਇੱਥੋਂ ਇੰਨਾ ਡਰ ਰਹੇ ਹੈਗੇ ਹਾਂ। ਚੰਨੀ ਸਾਹਿਬ ਥੋੜ੍ਹਾ ਪੁਆਇੰਟ ਲੈ ਲਈਏ। ਅਸਮ ਦੇ ਵਿੱਚ, ਬਿਹਾਰ ਦੇ ਵਿੱਚ ਸਰ ਹੜ੍ਹ ਨਾਲ ਕੀ ਹਾਲ ਹੈ ਤੁਹਾਨੂੰ ਪਤਾ, ਤਾਮਿਲਨਾਡੂ ਦੇ ਵਿੱਚ 31 ਅਗਸਤ ਤੱਕ ਸਰ ਪਬਲਿਕ ਟਰਾਂਸਪੋਰਟ ਬੰਦ ਹੈ, ਉਸ ਤੋਂ ਬਾਅਦ ਸ਼ੁਰੂ ਹੋਣੀ ਕਿ ਨਹੀਂ ਪਤਾ ਨਹੀਂ। ਸਰ ਇਹਨਾਂ ਤਿੰਨ ਸੂਬਿਆਂ ਨੂੰ ਜੇ ਤੁਸੀਂ ਅੱਗੇ ਰੱਖ ਲਓ ਸਰ, ਤੁਹਾਨੂੰ ਤਸਵੀਰ ਸਮਝ ਆਜੂਗੀ ਉਹ ਕਿਵੇਂ 100 ਤੋਂ 300 ਕਿਲੋਮੀਟਰ ਦਾ ਸਫ਼ਰ ਤੈਅ ਕਰਨਗੇ, ਕਿਵੇਂ ਆਪਦੇ ਸਥਾਨਾਂ 'ਤੇ ਜਾਣਗੇ, ਜਿਨ੍ਹਾਂ ਦੀਆਂ ਨੌਕਰੀਆਂ ਜਾ ਚੁੱਕੀਆਂ ਉਹਨਾਂ ਦੇ ਘਰੇ ਰੋਟੀ ਖਾਣ ਨੂੰ ਨਹੀਂ ਹੈਗੀ ਸਰ, ਉਹ ਕਿਰਾਇਆ ਕਿਵੇਂ ਭਰਨਗੇ, ਉਹ ਗੱਡੀਆਂ ਪ੍ਰਾਈਵੇਟ ਹੈ ਕਿਰਾਏ 'ਤੇ ਕਿਵੇਂ ਲੈਣਗੇ? ਚੰਨੀ ਸਾਹਿਬ ਨਹੀਂ ਦੇਖੋ ਮੈਂ ਇਹ ਗੱਲ ਕਹਾਂਗਾ ਕਿ ਜਿਹੜਾ ਪਹਿਲਾਂ ਸੀਗਾ ਜਨਵਰੀ ਦੇ ਵਿੱਚ ਜਿਹੜੀ ਐਕਸਰਸਾਈਜ਼ ਹੋਈ ਸੀ ਉਹਦੇ ਵਿੱਚ 120 ਜਿਹੜੇ ਸਟੂਡੈਂਟ ਸੀਗੇ ਉਹ ਅਸੀਂ ਸਿਟੀ ਵਾਈਜ਼ ਸੈਂਟਰ ਸੀਗੇ, ਔਰ ਇਹਨਾਂ ਨੇ ਹੁਣ ਅਸੀਂ ਸੈਂਟਰ ਜਿਹੜੇ ਹੈਗੇ ਆ ਉਹ 234 ਉਦੋਂ ਇੱਕ ਸੈਂਟਰ ਦੇ ਵਿੱਚ ਬੱਚਿਆਂ ਨੇ ਬਹਿਣਾ ਸੀ, ਹੁਣ ਉਹ 120 ਤੇ ਆ ਗਏ। ਜਿਹੜੇ 400 ਨੀਟ ਦੇ ਵਿੱਚ 500-600 ਬੱਚਿਆਂ ਨੇ ਬਹਿਣਾ ਸੀ ਉਹ 416 ਤੇ ਆ ਗਏ। ਜਿਹੜੇ ਸੈਂਟਰਾਂ ਦੀ ਗਿਣਤੀ ਹੈਗੀ ਹੈ ਉਹ 2500 ਤੋਂ ਵਧਾ ਕੇ ਨੀਟ ਦੀ 3846 ਕਰਤੀ, ਔਰ 155 ਸ਼ਹਿਰਾਂ 'ਚ ਕਰਤੀ, ਔਰ ਜਿਹੜੀ ਜੀ ਹੈਗੀ ਹੈ ਉਹਦੀ ਜਿਹੜੀ ਗਿਣਤੀ ਹੈਗੀ ਹੈ ਉਹ 570 ਤੋਂ ਵਧਾ ਕੇ 615 ਸੈਂਟਰ ਹੋ ਗਏ ਔਰ 234 ਸ਼ਹਿਰ ਹੋ ਗਏ। ਠੀਕ ਹੈ ਸਰ। ਔਰ ਜਿਹੜਾ ਨੀ ਉਹਦੇ ਵਿੱਚ ਇੱਕ ਰੂਮ ਦੇ ਵਿੱਚ 12 ਬੱਚਿਆਂ ਨੂੰ ਹੀ ਬਿਠਾਇਆ ਜਾਣਾ, ਔਰ ਜਿਹੜੀ ਜੇਈ ਹੈਗੀ ਹੈ ਉਹਦੇ ਵਿੱਚ ਅਲਟਰਨੇਟਿਵ ਸੀਟ ਤੇ ਕੰਪਿਊਟਰ ਤੇ ਬੱਚਾ ਬੈਠੇਗਾ, ਔਰ ਜਿਹੜੀ ਸੈਕਿੰਡ ਸ਼ਿਫਟ ਹੋਏਗੀ ਉਹਦੇ ਵਿੱਚ ਜਿਹੜਾ ਇਨ ਬਿਟਵੀਨ ਹੋਏਗਾ ਕੰਪਿਊਟਰ ਉਹਦੇ ਤੇ ਬੱਚਾ ਬੈਠੇਗਾ। ਚਲੋ ਠੀਕ ਹੈ ਸਰ। ਸੋਸ਼ਲ ਡਿਸਟੈਂਸਿੰਗ ਦਾ ਹਰ ਤਰ੍ਹਾਂ ਦਾ ਇੰਤਜ਼ਾਮ, ਇਨਵਿਜੀਲੇਟਰ ਦਾ, ਕਿਉਂ ਜਿਹੜਾ ਰਿਸੈਪਸ਼ਨ ਡੈਸਕ ਹੈਗਾ ਉਹਦੇ ਤੇ 15 ਤੋਂ ਵੱਧ ਬੱਚੇ ਨਹੀਂ ਆ ਸਕਦੇ। ਸਰ ਜਿਹੜਾ ਤੁਸੀਂ ਪੜ੍ਹ ਕੇ ਦੱਸਦੇ ਪਏ ਚੰਨੀ ਸਾਹਿਬ, ਆ ਪਿਆ ਸਾਰੀ ਇੰਸਟਰਕਸ਼ਨ ਸਰ ਤੁਹਾਡੀਆਂ ਵੈਬਸਾਈਟਸ ਤੇ ਪਈਆਂ ਸਰ, ਇੱਥੇ ਨਾਲ ਨਾਲ ਗ੍ਰਾਫਿਕਲੀ ਇਨਪੁਟ ਵੀ ਚੱਲ ਰਹੀ ਹੈ, ਇਨਫੋਰਮੇਸ਼ਨ ਚੱਲਦੀ ਪਈ ਹੈ। NTA ਵੱਲੋਂ ਪੂਰੇ ਠੀਕ ਠੀਕ ਹੈ ਸਰ, ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ, ਡਾਕਟਰ ਗਰਗ ਕੋਲ ਆਊਂਗਾ। NTA ਵੱਲੋਂ ਪੂਰੇ ਇੰਤਜ਼ਾਮ ਹੈ, ਕੇਂਦਰ ਸਰਕਾਰ ਵੱਲੋਂ ਪੂਰੇ ਇੰਤਜ਼ਾਮ ਹੈ, ਕਿਸੇ ਚੀਜ਼ ਦਾ ਕੋਈ ਡਰ ਨਹੀਂ ਗਾ, ਇਸ ਨੂੰ ਪੋਲੀਟੀਕਲ ਮੁੱਦਾ ਬਣਾਇਆ ਜਾ ਰਿਹਾ। ਕੇਂਦਰ ਸਰਕਾਰ ਦੇ ਨੁਮਾਇੰਦੇ ਇਹ ਵਾਰ ਵਾਰ ਗੱਲ ਕਹਿ ਰਹੇ ਹੈ, ਪਰ ਸਵਾਲ ਇਹ ਹੈਗਾ ਕਿ ਪੋਲੀਟੀਕਲ ਏਜੰਡੇ ਦੀ ਬਜਾਏ ਇਸ ਨੂੰ ਸਟੂਡੈਂਟ ਦੇ ਨਾਲ ਜੋੜ ਕੇ ਕਿਉਂ ਨਹੀਂ ਦੇਖਿਆ ਜਾ ਰਿਹਾ? ਕੀ ਸਾਡੇ ਕੁਝ ਭਾਈਚਾਰੇ ਦੇ ਲੋਕ ਹੈ ਉਹ ਵੀ ਇਸ ਨੂੰ ਜਾਣ ਬੁੱਝ ਕੇ ਪੋਲੀਟੀਕਲ ਮੂਵਮੈਂਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ? ਅਸਲ ਸਮੱਸਿਆ, ਅਸਲ ਜੜ੍ਹ ਤੱਕ ਅਸੀਂ ਪਹੁੰਚਣ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਹੇ? ਇਹ ਦੇਸ਼ ਦੇ ਭਵਿੱਖ ਨਾਲ ਜੁੜਿਆ ਹੋਇਆ ਮਾਮਲਾ ਹੈ, 24 ਲੱਖ ਇਕੱਲੇ ਬੱਚਿਆਂ ਦਾ ਮਾਮਲਾ ਨਹੀਂ, 24 ਲੱਖ ਸਟੂਡੈਂਟਸ ਦਾ ਮਾਮਲਾ ਨਹੀਂ, ਇਹ ਦੇਸ਼ ਦੇ ਫਿਊਚਰ ਦਾ ਮਾਮਲਾ ਹੈ। ਇਸ ਕਰਕੇ ਸਵਾਲ ਪੁੱਛਣ ਵਾਲਾ ਆਸਮੀ ਹੈ, ਕਿਸ ਦਾ ਇਮਤਿਹਾਨ ਹੈ? ਵਾਪਸ ਆ ਰਹੇ ਹਾਂ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਜੇ ਮੇਨ ਦੇ ਨਾਲ ਜੁੜਿਆ ਹੋਇਆ, ਨੀਟ ਦੇ ਨਾਲ ਜੁੜਿਆ ਹੋਇਆ, ਕਰੋਨਾ ਕਾਲ ਵਿੱਚ ਐਂਟਰੈਂਸ ਟੈਸਟ ਦੇ ਬਹਾਨੇ ਕਿਸ 'ਤੇ ਕੀ ਨਿਸ਼ਾਨ ਹੈ? ਡਾਟਾ ਗਰਗ ਸਰ, NTA ਕਹਿੰਦਾ ਅਸੀਂ ਪੂਰੀ ਤਿਆਰੀ ਕੀਤੀ ਹੋਈ ਹੈ, ਅਤੇ ਇਸ ਸਭ ਦੇ ਵਿੱਚ ਜਿਹੜੇ ਸਿਆਸਤਦਾਨ ਹੈ ਉਹ ਕਹਿੰਦੇ ਅਸੀਂ ਸੁਪਰੀਮ ਕੋਰਟ ਜਾਵਾਂਗੇ, ਸੁਪਰੀਮ ਕੋਰਟ ਵਿੱਚ ਪਹਿਲਾਂ ਵੀ ਕੀ ਆਰਡਰ ਹੋ ਚੁੱਕੇ ਹੈ ਤੁਹਾਨੂੰ ਪਤਾ ਇਸ ਗੱਲ ਦਾ। ਡਾਟਾ ਗਰਗ ਸਰ, ਮੇਰਾ ਸਵਾਲ ਇੱਕ ਐਜੂਕੇਸ਼ਨ ਦੇ ਨਾਲ ਇੱਕ ਪੋਲੀਟੀਕਲ ਸਵਾਲ ਵੀ ਹੈ, ਦੋਨੋਂ ਸਵਾਲ ਜੇ ਇਕੱਠੇ ਐਡਰੈਸ ਕਰ ਦਿਉ ਸੰਖੇਪ ਵਿੱਚ ਜ਼ਿਆਦਾ ਬਿਹਤਰ ਹੋਵੇਗਾ। ਸਰ, ਐਜੂਕੇਸ਼ਨ ਦੇ ਨਾਲ ਨਾਲ ਇਹ ਸੰਘੀ ਢਾਂਚੇ 'ਤੇ ਵੀ ਹਮਲਾ ਮੰਨਿਆ ਜਾ ਰਿਹਾ, ਕੀ ਤੁਸੀਂ ਦੋਨੋਂ ਇਹਨਾਂ ਵਿਚਾਰਾਂ ਦੇ ਨਾਲ ਸਹਿਮਤ ਹੋ? ਡਾਟਾ ਗਰਗ ਦੇਖੋ, ਜਿੱਥੋਂ ਤੱਕ ਤਾਂ ਸੰਘੀ ਢਾਂਚੇ ਦਾ ਹਮਲੇ ਦਾ ਸਵਾਲ ਹੈ, ਉਹ ਐਡਾ ਵੱਡਾ ਨਹੀਂ, ਕਿਉਂਕਿ ਜਦ ਇਹਨਾਂ ਨੇ ਨੀਟ, PG ਨੀਟ, UG ਨੀਟ ਅਤੇ AI ਟ੍ਰਿਪਲੀ ਜਾਂ ਅਸੀਂ ਮੰਨ ਹੀ ਲਿਆ, ਉਦੋਂ ਹੀ ਸੰਘੀ ਢਾਂਚੇ ਨੂੰ ਅਸੀਂ ਆਪ ਹੀ ਮੰਨ ਲਿਆ। ਉਹ ਕੋਈ BJP ਨੇ ਨਹੀਂ ਆ ਕੇ ਕਰਿਆ, ਉਹ ਦੂਜੀਆਂ ਸਰਕਾਰਾਂ ਨੇ, UPA ਨੇ ਕਰਿਆ ਸੀ। ਜਦ ਅਸੀਂ ਉਹਨੂੰ ਮੰਨ ਲਿਆ, ਸੁਪਰੀਮ ਕੋਰਟ 'ਚ ਅਸੀਂ ਵਿਰੋਧ ਨਹੀਂ ਕਰਿਆ ਕਿ ਨਹੀਂ ਜੀ, ਇਹ ਤਾਂ ਸਾਡੇ ਆਪਦੇ ਆਪਦੇ ਟੈਸਟ ਦਾ ਹੱਕ ਹੈ, ਸਾਡੀ ਆਮਦਨ ਵੀ ਗਈ, ਸਾਡੇ ਬੱਚਿਆਂ ਦਾ, ਆਪਦੀ ਭਾਸ਼ਾ ਦਾ, ਹੋਰ ਦਾ, ਆਪਦੇ ਕਲਚਰ ਦਾ, ਆਪਦੇ ਸਵਾਲਾਂ ਦਾ, ਆਪਦੇ ਤੌਰ ਤਰੀਕੇ ਦਾ, ਉਹ ਵੀ ਗਿਆ, ਔਰ ਸਾਡੇ ਕੋਲ ਬੱਚੇ ਵੀ ਬਾਹਰ ਦੀਆਂ ਸਟੇਟਾਂ ਦੇ ਆਉਣ ਲੱਗ ਗਏ, ਜਿਹਦੇ ਨਾਲ ਸਾਡਾ ਖਰਚਾ ਸਾਡਾ ਅਤੇ ਜਾਣਗੇ ਉਹ।
ਸੋ ਇਹਨੂੰ ਐਡਾ ਹਾਂ ਇਹ ਠੀਕ ਹੈ ਵੀ ਇਹੀ ਜਿਹੀ ਸਿਚੁਏਸ਼ਨ 'ਚ ਉਹਦੀ ਰਾਏ ਲੈਣੀ ਚਾਹੀਦੀ ਸੀ, ਇੰਨਾ ਕੁ ਜ਼ਰੂਰ ਹੈ ਫੈਡਰਲਿਜ਼ਮ ਦਾ ਸਵਾਲ ਹੈ। ਫੈਡਰਲਿਜ਼ਮ ਦੇ ਹੋਰ ਵੱਡੇ ਸਵਾਲ ਨੇ, ਅੱਜ ਮੈਂ ਆਰਡੀਨੈਂਸਾਂ ਦੀ ਹੋਰ ਦੀ ਉਹਦੇ 'ਚ ਮੈਂ ਜਾ ਨਹੀਂ ਰਿਹਾ। ਦੂਜਾ ਸਵਾਲ ਸਾਡੇ ਸਾਹਮਣੇ ਕਿ ਅਸੀਂ ਬੱਚੇ ਨੂੰ ਕੇਂਦਰ 'ਤੇ ਨਹੀਂ ਰੱਖਿਆ, ਅਸੀਂ ਆਪਣੀ ਈਗੋ ਨੂੰ, ਆਪਣੀ ਸਿਆਸਤ ਨੂੰ ਅਤੇ ਆਪਣੇ ਹੰਕਾਰ ਨੂੰ, ਆਪਣੀ ਤਾਕਤ ਨੂੰ ਉਹਨੂੰ ਅੱਗੇ ਰੱਖਿਆ। ਨਿਊ ਐਜੂਕੇਸ਼ਨ ਪੋਲਿਸੀ ਪਹਿਲਾਂ ਹੀ ਇਹ ਕਹਿੰਦੀ ਹੈ ਟੀਚਰ ਸ਼ੈਲ ਵੀ ਆਵਰ ਸੈਂਟਰ, 150 ਟੀਚਰਾਂ ਤੋਂ ਲਿਖਾ ਲਿਆ, ਇੰਸਟੀਟਿਊਸ਼ਨਾਂ ਤੋਂ ਲਿਖਾ ਲਿਆ, ਜਿੱਥੇ ਉੱਚ ਤੱਕ ਦੀਆਂ ਬਹੁਤ ਸਾਰੀਆਂ ਉੱਚ ਸ਼ਕਤੀਆਂ ਜਿਹਨਾਂ ਕੋਲ ਪਾਵਰ ਹੀ ਬਹੁਤ ਜ਼ਿਆਦਾ ਹੈ ਉਹ ਨਤਮਸਤਕ ਹੋਈਆਂ ਹੋਈਆਂ ਨੇ। ਫਿਰ ਕਿਸੇ ਵਾਈਸ ਚਾਂਸਲਰ ਦੀ, ਖਾਸ ਕਰਕੇ ਡਾਈ ਜਿਹੜੇ ਆਪੀ ਹੋਣ ਅਤੇ ਉਹਨਾਂ ਦੀ ਹਿੰਮਤ ਆ, ਪੰਜਾਬ ਯੂਨੀਵਰਸਿਟੀ ਵਾਈਸ ਚਾਂਸਲਰ ਨੂੰ ਕਹੋ ਉਹ ਕੋਈ ਹੁਣੇ ਲਓ ਟੈਸਟ, ਮੈਂ ਪੂਰਾ ਤਿਆਰ ਹਾਂ, ਸਭ ਤੋਂ ਪਹਿਲਾਂ ਹੋਊਗਾ। ਸੋ ਤੁਸੀਂ ਕੀ ਕਰੋਗੇ? ਸਵਾਲ ਇਹ ਹੈ ਕਿ ਅੱਜ ਅਸੀਂ 9.25 ਲੱਖ ਬੱਚਾ ਜਿਹੜਾ ਹੈ ਉਹ ਆਉਣਾ ਹੈ JEE 'ਚ, 2.25 ਲੱਖ ਆਉਣਾ ਹੈ ਉਹ ਆਰਕੀਟੈਕਟ ਦੇ ਕੋਰਸਾਂ 'ਚ, ਅਤੇ ਤਕਰੀਬਨ 15 ਲੱਖ ਬੱਚਾ, 15.25 ਲੱਖ ਬੱਚਾ ਜਿਹੜਾ ਉਹ ਨੀਟ ਦੇ ਵਿੱਚ ਹੈ। ਇਹ ਬੱਚੇ ਨੂੰ ਅਸੀਂ ਇੱਕ ਤਾਂ ਇਹ ਹੈ ਕਿ ਸ਼ੁਰੂ ਤੋਂ ਪਹਿਲਾਂ ਇਹ ਡੇਟਾਂ ਡਿਕਲੇਅਰ ਕਰਕੇ ਰੱਖਣੀਆਂ ਚਾਹੀਦੀਆਂ ਸੀ, ਇਹਦੇ ਉੱਤੇ ਪੂਰਾ ਐਲਾਨ ਕਰਨ ਵੀ ਆਪਦੀ ਤਿਆਰੀ ਕਰਦੇ ਜਾਓ ਔਨਲਾਈਨ। ਇੱਕ ਤਾਂ ਇਹੀ ਗਲਤ ਹੈ ਕਿ ਉਹਨਾਂ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਅਸੀਂ ਹਨੇਰੇ 'ਚ ਰੱਖਿਆ, ਅਸੀਂ ਫੈਸਲੇ ਲੈਣ ਦੇ ਆਦਤ 'ਚ ਰਾਤ ਨੂੰ ਹਨੇਰੇ 'ਚ ਅਨਾਊਂਸ ਕਰਨ ਦੇ, ਚਾਹੇ ਨੋਟਬੰਦੀ ਕਰਨੀ ਹੋਵੇ, ਚਾਹੇ GST ਲਾਉਣਾ ਹੋਵੇ, ਅਤੇ ਚਾਹੇ ਅਸੀਂ ਕੋਵਿਡ ਦਾ ਪ੍ਰਬੰਧ ਕਰਨ ਵਾਸਤੇ ਅਸੀਂ ਲੋਕਡਾਊਨ ਲਾਉਣਾ ਹੋਵੇ। ਪਹਿਲੀ ਗੱਲ, ਜਿਹੜੇ ਹਨੇਰੇ 'ਚ ਜਦ ਫੈਸਲੇ ਲੈ ਜਾਂਦੇ ਨੇ ਉਹ ਲੈਣ ਵਾਲੇ ਵੀ ਵੈਸੇ ਹਨੇਰੇ 'ਚ ਹੀ ਹੁੰਦੇ ਨੇ, ਪਤਾ ਉਹਨਾਂ ਨੂੰ ਵੀ ਕੁਛ ਨਹੀਂ ਹੁੰਦਾ, ਮੈਂ ਇਹ ਜ਼ਿੰਮੇਵਾਰੀ ਨਾਲ ਕਹਿ ਰਿਹਾ ਵੀ ਉਹਨਾਂ ਨੂੰ ਨਹੀਂ ਪਤਾ। ਦੂਜੀ ਗੱਲ, ਇੱਥੇ ਤਾਂ 26 ਲੱਖ 25 ਲੱਖ ਬੱਚਾ ਆਉਣਾ, 24 ਲੱਖ, 33, 33.5 ਕਰੋ, 34.5 ਕਰੋ, 34.5 ਲੱਖ ਕੇਸ ਹੈ ਜਿਹ 'ਚੋਂ ਸਿਰਫ 12-13 ਲੱਖ ਆ ਜਿਹੜਾ ਐਕਟਿਵ ਹੈ, ਉਹਦੇ ਵਾਸਤੇ ਤਾਂ ਇਹਨਾਂ ਦਾ ਘਾਟ ਨਿਕਲਿਆ ਪਿਆ। ਔਰ 4000 ਹਸਪਤਾਲ ਹੈ, ਇਹ 3400 ਸੈਂਟਰਾਂ 'ਚ 24 ਲੱਖ ਬੱਚੇ ਨੂੰ ਸਾਂਭਣਗੇ ਜਿਹੜਾ ਇੱਕੋ ਦਿਨ ਇਕੱਠਾ ਆਉਣਾ ਹੈ, ਜਿਹਦੇ ਕੋਲ 12 ਲੱਖ ਮਰੀਜ਼ਾਂ ਦਾ, ਜਿਹਨਾਂ 'ਚੋਂ ਮਜੋਰਟੀ, ਜਿਹਨਾਂ 'ਚੋਂ ਵੱਧ ਤੋਂ ਵੱਧ 1 ਲੱਖ ਜਿਹੜਾ ਉਹ ਹਸਪਤਾਲਾਂ 'ਚ ਜਾਣ ਵਾਲਾ, 1 ਲੱਖ ਵੀ ਨਹੀਂ ਹੈ, ਉਹ 1 ਲੱਖ ਤਾਂ ਇੱਧਰ ਸਮਝਦਾ ਨਹੀਂ। ਅਤੇ ਲੋਕ ਇਹ ਕਹਿੰਦੇ ਨੇ ਕਿ ਜੀ ਸਾਡੇ ਅੰਗ ਕੱਢਦੇ, ਚਾਹੇ ਪੰਜਾਬ 'ਚ ਕਈ ਜਾਣ ਚੋ ਹਰਿਆਣੇ 'ਚ, ਬਿਲਕੁਲ ਠੀਕ ਹੈ, ਪ੍ਰੋਟੈਸਟ ਹੋ ਰਿਹਾ, ਉਹ ਅੰਗ ਨਹੀਂ ਨਿਕਲ ਸਕਦੇ। ਮੈਂ ਬੇਨਤੀ ਕਰਦਾ ਉਹ ਅੰਗ ਨਹੀਂ ਨਿਕਲ ਸਕਦੇ ਜੇ ਕੋਵਿਡ ਦਾ ਮਰੀਜ਼ ਹੈ, ਚਾਹੇ ਉਹ BJP ਦੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਦੀ ਹੋਵੇ, ਚਾਹੇ ਕਾਮਰੇਡਾਂ ਦੀ ਹੋਵੇ, ਚਾਹੇ ਮਮਤਾ ਦੀ ਹੋਵੇ, ਕੋਈ ਅੰਗ ਨਹੀਂ ਨਿਕਲ ਸਕਦੇ। ਪਰ ਇਹ ਪ੍ਰਚਾਰ ਲੋਕਾਂ 'ਚ ਬਹੁਤ ਜ਼ਿਆਦਾ, ਔਰ ਇਹਨਾਂ ਦੇ ਚੈਨਲ ਕਰ ਰਹੇ ਨੇ, ਜਿਹੜੀ ਸਰਕਾਰ ਤਾਕਤ 'ਚ ਹੈ ਨਾ ਉਹਦੇ ਚੈਨਲ ਕਰ ਰਹੇ ਨੇ ਤਾਂ ਕਿ ਲੋਕਾਂ ਦਾ ਵਿਸ਼ਵਾਸ ਉੱਥੋਂ ਖਤਮ ਹੋਵੇ। ਸੋ ਜਦ ਤੁਸੀਂ 1 ਲੱਖ ਮਰੀਜ਼ ਨੂੰ ਤਾਂ ਸਾਂਭ ਨਹੀਂ ਸਕਦੇ ਕਿ ਤੁਸੀਂ 24 ਲੱਖ ਬੰਦੇ ਨੂੰ ਬੁਲਾ ਕੇ, ਇੱਕ ਤਾਂ ਇਹ ਸਵਾਲ ਹੈ ਇਹਦੇ ਉੱਤੇ। ਦੂਜਾ ਕਹਿੰਦਾ ਤਾਂ ਬੜਾ ਕਾਗਜ਼ਾਂ ਦੇ ਵਿੱਚ, ਕਿਉਂਕਿ ਚੰਨੀ ਸਾਹਿਬ ਤਾਂ ਅਫਸਰ ਰਹੇ ਨੇ, ਕਾਗਜ਼ਾਂ 'ਚ ਅਫਸਰ ਬਹੁਤ ਕੁਛ ਕਰਦੇ ਨੇ। ਮੈਨੂੰ ਇੱਕ ਯਾਦ ਹੈ ਕਹਾਣੀ, ਮੈਂ ਕਿਉਂ ਕਹਿਣਾ, ਇੱਕ ਅਸੀਂ ਨੋਟੀਫਿਕੇਸ਼ਨ ਕਰ ਰਹੇ ਸੀ ਅਤੇ ਮੈਂ ਉਹਦੇ 'ਚ ਇਨਵੋਲਵ ਨਹੀਂ ਸੀ, ਮੈਂ ਪਰਚਾਂ ਸੈਕਟਰੀ ਪ੍ਰਿੰਸੀਪਲ ਸੈਕਟਰੀ ਨੂੰ ਮਿਲਣ ਗਿਆ ਅਤੇ ਮੈਨੂੰ ਕਹਿੰਦੇ ਡਾਕਟਰ ਗਰਗ ਆ ਜਾਓ ਆ ਜਾਓ, ਉਹ ਪੜ੍ਹ ਰਹੇ ਸੀ, ਮੈਂ ਕਿਹਾ ਜੀ ਮੈਂ ਫਿਰ ਨਹੀਂ ਨਹੀਂ ਕਹਿੰਦੇ ਆ ਜਾਓ ਤੁਹਾਨੂੰ ਪੁੱਛਣਾ। ਉਹਨੇ ਮੈਨੂੰ ਦਿਖਾਈ, ਕਹਿੰਦੇ ਆਹ ਦੇਖ ਲਓ ਇਹ ਠੀਕ ਹੈ। ਮੈਂ ਪੜ੍ਹੀ, ਉਹ ਲਾਗੂ ਹੀ ਨਹੀਂ ਹੋ ਸਕਦੀ ਸੀ, ਉਹ ਵੀ ਨੀ PG ਨੀਟ ਦੀ ਸੀ। ਮੈਂ ਕਿਹਾ ਜੀ ਇਹ ਤਾਂ ਲਾਗੂ ਹੀ ਨਹੀਂ ਹੋ ਸਕਦੀ। ਕਹਿੰਦੇ ਕਿਉਂ ਨਹੀਂ ਹੋ ਸਕਦੀ? ਮੈਂ ਸਰ SS ਕਰਕੇ ਨਹੀਂ ਹੋ ਸਕਦੀ। ਉਹਨਾਂ ਨੇ ਕੀਤਾ ਕਿ ਮੈਂ ਪੜ੍ਹਾ ਤਾ ਉਹਨਾਂ ਨੂੰ, ਉਹ ਸੈਂਟੈਂਸਰ ਦੇ ਥੱਲੇ ਇੱਕ ਫੱਟਾ ਜਿਹਾ ਰੱਖਿਆ ਹੁੰਦਾ, ਉਹਨਾਂ ਦਸਤਖਤ ਕਰੇ, ਨਹੀਂ ਤੁਸੀਂ ਇਹ ਤਾਂ ਲਓ। ਕਹਿੰਦੇ ਆਪਾਂ ਕੀ ਲੈਣਾ, ਇਹ ਲਾਗੂ ਕਰਨ ਵਾਲਾ ਜਾਣੇ, ਇਹ ਉਦੋਂ ਕੋਈ ਕੋਵਿਡ ਨਹੀਂ ਸੀ, ਉਦੋਂ ਕੋਈ ਇੰਨਾ ਬੁਰਾ ਹਾਲ ਨਹੀਂ ਸੀ, ਇਹ ਉਦੋਂ ਦੀ ਗੱਲ ਸੁਣਾ ਰਿਹਾ। ਸੋ ਜਦ ਸਾਡੇ ਸਿਸਟਮ ਦੇ ਵਿੱਚ ਬੱਚਾ ਸਾਡਾ, ਬਾਬਾ ਫਰੀਦ ਯੂਨੀਵਰਸਿਟੀ ਦਾ ਰੋਜ਼ ਪੇਪਰ ਲੀਕ ਹੁੰਦਾ ਸੀ, ਉਹ ਕਹਿੰਦੇ ਸਾਡਾ ਪ੍ਰਬੰਧ ਬੜਾ ਵਧੀਆ, ਸਾਡਾ ਤਾਂ ਕੋਈ ਅੰਤ ਹੀ ਨਹੀਂ, ਅਸੀਂ ਤਾਂ ਮਹਾਰਾਜ 108 ਹਾਂ, ਅਤੇ ਪੇਪਰ ਹਰ ਸਾਲ ਲੀਕ ਹੁੰਦਾ ਸੀ ਔਰ ਬੱਚੇ ਤਰ੍ਹਾਂ ਤਰ੍ਹਾਂ ਕਰਦੇ ਸੀ। ਸੋ ਇਹ ਜਿਹੜੀ ਤੱਥ ਹੈ, ਅਗਲੀ ਗੱਲ, ਮੈਂ ਕਿਉਂਕਿ ਮੈਨੂੰ ਨੀਟ ਦਾ ਬਹੁਤ ਜ਼ਿਆਦਾ ਤਜਰਬਾ ਹੈ। ਸਰ ਆਪਾਂ ਥੋੜ੍ਹਾ ਜਿਹਾ ਐਡ ਆਨ ਕਰ ਲਈਏ ਇੱਕ ਸਵਾਲ, ਆਪਾਂ ਇਹਦੇ ਵਾਸਤੇ ਸਰ ਕੀ ਕਰਦਾ ਗੱਲ ਦਾ ਫੇਰ ਕਰ ਦਿਓ। ਅੱਛਾ, ਨੀਟ ਜਿਹੜਾ ਨਾਰਮਲ ਸਮੇਂ 'ਚ ਹੁੰਦਾ ਹੈ ਉਦੋਂ ਵੀ ਕੋਈ ਚੈਕਿੰਗ ਬਹੁਤੀ ਵਧੀਆ ਹੋ ਨਹੀਂ ਰਹੀ, ਉਦੋਂ ਵੀ ਕੰਪਿਊਟਰ ਦਾ ਬੁਰਾ ਹਾਲ ਹੁੰਦਾ, ਅਤੇ ਜਿਹੜੀ ਹੁਣ ਇਸ ਹਾਲਤ 'ਚ ਹੋਊ, ਪਹਿਲੀ ਗੱਲ ਮੈਂ ਇਕੱਲੇ ਜੇ ਸੈਂਟਰਾਂ ਦੀ ਗੱਲ ਕਰਦਾ, ਜਿਹੜੇ 3500 ਸੈਂਟਰ ਦੀ ਗੱਲ ਹੈ, ਉੱਥੇ ਕੀ ਹਾਲ ਹੋਊ ਹੋਇਆ। ਹਾਂ ਤੁਸੀਂ ਸਵਾਲ ਐਡ ਕਰ ਲਓ, ਫਿਰ ਮੈਂ ਥੋੜ੍ਹੀ ਜਿਹੀ ਗੱਲ। ਮੈਂ ਸਰ ਇਹਨਾਂ 'ਚ ਐਡ ਉਹਨੇ ਕਰਨਾ ਚਾਹੁੰਦਾ, ਕੋਈ ਇਹਦਾ ਸਰ ਬਦਲਵਾਂ ਹੱਲ ਹੈਗਾ, ਕੋਈ ਔਨਲਾਈਨ ਪ੍ਰੀਖਿਆ ਦਾ, ਜਿਵੇਂ ਵਾਰ ਵਾਰ ਇਹ ਸਵਾਲ ਕੀਤਾ ਜਾ ਰਿਹਾ? ਉਸ ਤੇ ਅਗਲੇ ਸੈਸ਼ਨ 'ਚ ਆ ਜਾਈਏ ਤਾਂ ਜ਼ਿਆਦਾ ਬਿਹਤਰ ਹੈ, ਪਹਿਲਾਂ ਇਹ ਡਿਫੀਕਲਟੀ ਐਕਸਪਲੇਨ ਕਰੀਏ, ਫਿਰ ਦੇਖਾਂਗੇ ਹੱਲ ਕੀ ਹੈ। ਬੱਚਿਆਂ ਨੇ ਆਉਣਾ, ਹੋਟਲ ਬੰਦ ਨੇ, 1 ਦਿਨ ਪਹਿਲਾਂ ਆਉਣਾ ਪੈਂਦਾ ਸੈਂਟਰ ਦੇ ਵਾਸਤੇ। ਪੰਜਾਬ ਵਰਗੀ ਸਟੇਟ ਜਿਹੜੀ ਕੁੱਤੀ ਜਿੰਨੀ ਸਟੇਟ ਹੈ, ਉੱਥੇ ਵੀ 1 ਦਿਨ ਪਹਿਲਾਂ ਆਉਣਾ ਪੈਂਦਾ। ਜਿਹੜੇ ਬੰਦੇ ਨੇ ਉੱਥੋਂ ਆਉਣਾ ਦਨੇਰੇ ਤੋਂ ਪਠਾਨਕੋਟ ਸੈਂਟਰ ਵਾਸਤੇ, ਉਹਨੂੰ 1 ਦਿਨ ਪਹਿਲਾਂ ਆਉਣਾ ਪਊ, 3 ਘੰਟੇ ਲੱਗ ਜਾਣ, 3.5 ਘੰਟੇ ਦਨੇਰੇ ਤੋਂ ਆਉਣ ਦੇ, ਸਵੇਰ ਤਾਂ ਬੱਸ ਆਉਣੀ ਨਹੀਂ। ਜਿਹੜੇ ਬੰਦੇ ਨੇ ਆ ਕੇ ਇਮਤਿਹਾਨ ਦੇਣਾ ਸੈਂਟਰ 'ਚ, ਮੰਨ ਲਿਆ ਕੰਪਿਊਟਰ 'ਚ ਬੈਠਣਾ, ਉਹਨੂੰ ਆਉਣ ਨੂੰ ਕਿੰਨਾ ਟਾਈਮ ਲੱਗੂਗਾ? ਬੱਸ ਹੀ ਨਹੀਂ, 1 ਦਿਨ ਪਹਿਲਾਂ ਹੋਟਲ ਬੰਦ ਨੇ,
रोटी तुहानू कुछ बीमार हो गए दवाई कोई नहीं दुकाना बंद ने हस्पताल प्राइवेट देखने तैयार नहीं तुम कि गल करते हो कुड़िया ने कुड़िया आनगियां उन्होंने कोई सिक्योरिटी चाहिए है गुंडे बदमाश मोबाइल आम ही फिरते हैं तुम की करो फिर अगली गल फालतू खर्चा हो उन्हों का तुम ज्यादा नॉर्मल थोड़ी सवारी नहीं चल रही नॉर्मल थोड़ा ईवन जो बाकी ऑनलाइन सिस्टम है कोई पता नहीं कर फिर हो जाता है क्योंकि प्राइवेट इंस्टीट्यूशन बहुत सारे इनवॉल्व करी हो कहू कहे इन्हों के कोआर्डीनेटर कहे क्योंकि मैं आप ही कंडक्ट करता रहा मैं पता है वो कह जी बड़ा कुछ है पार्टी ने कर वैसे भावे मैं इन्होंने सौ गलों से डिसएग्री करदा इस गल मैं एग्री भी करदा क्योंकि हम बच्चे नहीं बाहर आ सकते बच्चे तो इन्हें जो सा वे वे अथॉरिटी अंडर आती हूं तो सियासत में अगे आना पेगा दूजी गल है इन्होंने जेड़ा ये कहें बाकी सीएम अपोजिशन जे इन्होंने तो यह बोल के दिखावे कोई खट्टर साहब कह के दिखा उतों ये अपना कह के दिखा जे है बिहार आए नीतीश कुमार फिर देखो की होंगी है योगी साहब कह के दिखा ये है नहीं है मध्य प्रदेश आए कह के दिखा शिवराज चौहान तुम गल की कर गल यह है कि इन्होंने तो रूपानी जी कह के दिखा देने गुजरात इन्होंने तो दंतमस्तक होना है फिर अपोजिशन ही बोलेगी ना और कौन बोलेगा हालांकि अपोजिशन जी भी सारे नहीं आए मनीष सिसोदिया ने अपने लैवल पर बयान दिता है तमिलनाडु वाले ने अपने लैवल पर बयान दिता है हम तमिलनाडु तो मनीष सिसोदिया तो क्योंकि मनीष सिसोदिया होना तो यह भी एडिकेशन लगता भी वह तो इन्होंने नाल ही ने केंद्र सरकार के ये बावजूद वो बयान दे रहे हैं अपन इस गल के उत्ते कि चुनिया हुई सरकार ने वो चाहे एक सत्त कट्ठे हो गए कोई गल नहीं बाकी तो किन्ने ने मैं पहला भी यही सवाल रखा कि स्टूडेंट विद्यार्थी है जिहड़े वो साडे केंद्र विच किन्ने हैगे आ इस मुहिम नूं कोई होर रंगत देने की कोशिश तो नहीं की जा रही असल विच इम्तिहान विद्यार्थियों का उन्होंने मापियां का तो उस आर्थिक हालात का भी हैगा तो उस हालात का भी हैगा जिहड़ा जिहड़ा उन्होंने हनेरे में रखा गया कि उन्होंने टेस्ट कदों होना है बहुत सारे हनेरे हैगे है तो इन्होंने दे विच रोशनी का दीवा तुहानू सानू जगाउणा पवेगा जे असी तुसी सवाल नहीं करांगे तो फिर ये फैसले साढ़े ते थोप जाणगे उस तो बाद यह नहीं मन्या जाऊगा कि साढ़े तो हालात नहीं संभाले के करोना के दौरान किन्नी टैसटिंग हुई है उसके सवाल लगातार बरकरार है उसके बावजूद असी यह दावा करते पे हैं कि करोना टैसट के नाल असी अगे वधदे पे हैं साडे कोल समर्था हैगी है पर उसके बावजूद ग्राउंड के हालात है जिहड़े वो बदतर है जदों हस्पताल दे विच तुहानू बैड ना दिते जाण जदों वड्डे वड्डे डॉक्टर है जिहड़े जां वड्डे वड्डे होस्पिटल है जिहड़े कारपेट मॉडल दा नाल तैयार किए गए वो तुहाडा इलाज करन तों मुनकर हो जाण ते उदों 24 तों 26 लख बच्चा जदों बाहर आवे ते उहनां दे नाल परिवार उहनां दा आवेगा ते उदों की हाल होणगे ब्रेक तों वापस आ रहा सवाल एक पूछ रहे वड्डा सवाल असं ये पूछ रहे हैं करोना काल में एंट्रेंस टैस के बहाने किसते की ने निशाने चन्नी साहब सर सवाल बड़ा साधारण है तुहाडे ही पार्टी के नुमाइंदे वालों पूछा गया वो कहिंदे भी ये प्रीख्यावां करवाउणा इस वेले नसबंदी वर्गी गलती है चन्नी साहब तुसीं इस सवाल का मतलब समझदे हो सर हाँ मैं समझ रहा जी एमरजेंसी वेले हुई सी हाँ जी हाँ जी जो सर राम मंदिर से बोलते हैं हिंदुत्व के झंडे से बोलते हैं उदो तुहाडे नाल खड़े है जो इन्हां मुद्दे से बोलते उदो उन्हां दी पर्सनल राय क्यों हो जाती है चन्नी साहब प्लीज देखो हर इशू ते हर बंदे दी वक्री वक्री राय होएगी हुंदी भी है और हरेक इंसान दी हो सकती है उहदे च कोई दो रावां नहीं हैगी मैं जिहड़ी गर्ग साहब ने गल कीती है कि जिहड़ियां नॉन बीजेपी रूल स्टेट्स हैगियां ने उह शायद ज्यादा बच्चों का ते लोगों का हित करदियां ने ते जिहड़ियां बीजेपी सरकार सेंटर दी हैगी है जां स्टेट्स दे विच हैगियां उह शायद कंसर्न नहीं हैगियां इह इहनां नूं गलतफहमी नहीं होनी चाहीदी जीएसटी कौंसल दी बैठक होंदी है उदों बीजेपी जिहड़ी स्टेट हैगी बीजेपी दे लीडर हैगे ओह किन्ना बोलदे आ सर
ਜਦੋਂ ਸਰ ਇਹ ਫੈਸਲੇ ਹੁੰਦੇ ਆ ਕਿ ਕਰੋਨਾ ਕਾਲ ਦੇ ਵਿਚਾਲੇ ਸਟੇਟਸ ਨੂੰ ਕਿੰਨਾ ਫੰਡ ਮਿਲਣਾ ਚਾਹੀਦਾ, ਉਦੋਂ ਤੁਹਾਡੀ ਪਾਰਟੀ ਦੇ ਮੁੱਖ ਮੰਤਰੀ ਕਿੰਨਾ ਬੋਲਦੇ ਆ? ਸਰ ਇਹ ਦੋ ਵੱਡੀਆਂ ਐਗਜ਼ਾਮਪਲ ਸਾਡੇ ਸਾਹਮਣੇ ਪਈਆਂ ਚੰਨੀ ਸਾਹਿਬ, ਅਸੀਂ ਹਜੇ ਵੀ ਨਹੀਂ ਮੰਨਣ ਨੂੰ ਤਿਆਰ। ਸਰ ਮੈਂ ਤਾਂ ਇਹ ਵਾਰ ਵਾਰ ਕਹਿ ਰਿਹਾ, ਆਪਾਂ ਪੋਲੀਟਿਕਸ ਪਾਸੇ ਰੱਖ ਦਈਏ, ਤਸਵੀਰਾਂ ਭੁੱਲ ਜਾਓ ਸਰ ਜਿਹੜੀਆਂ ਲੱਗੀਆਂ, ਇਹਨਾਂ ਨੂੰ ਭੁੱਲ ਜਾਓ, ਸਟੂਡੈਂਟਸ ਨੂੰ ਅੱਗੇ ਰੱਖ ਲਓ ਸਰ, ਫਿਊਚਰ ਹੈ ਸਾਡੇ ਦੇਸ਼ ਦਾ ਇਹ। ਮੈਂ ਤਾਂ ਇੰਤਜ਼ਾਰ ਕਰ ਰਿਹਾ ਕਿ ਇਸ ਤੋਂ ਬਾਅਦ ਸਾਡੇ ਦੇ ਬਾਅਦ ਇੱਥੇ ਕੌਣ ਬੈਠੂਗਾ ਆ ਕੇ? ਸਰ ਸਾਨੂੰ ਉਹਦੀ ਚਿੰਤਾ। ਚੰਨੀ ਸਾਹਿਬ, ਮੈਂ ਤਾਂ ਇਹ ਕਹਿ ਰਿਹਾ ਕਿ ਦੇਖੋ ਇਹ ਐਨੂਅਲ ਫੀਚਰ ਹੈ, ਆਲਰੇਡੀ ਡਿਲੇਡ ਹੈ, ਔਰ ਜਿਹੜੇ ਸਾਡੇ 26 ਲੱਖ ਬੱਚੇ ਹੈਗੇ ਨੇ ਜਿਨ੍ਹਾਂ ਦਾ ਜੇ ਤੁਸੀਂ ਉਹਨਾਂ ਦੇ ਮੈਨ ਡੇਜ ਇੱਕ ਸਾਲ ਦੇ ਜੋੜ ਲਓ ਤਾਂ 100 ਕਰੋੜ ਮੈਨ ਡੇਜ ਵੇਸਟ ਜਾਣਗੇ ਜੇ ਅਸੀਂ ਇਸ ਸਾਲ ਦੇ ਵਿੱਚ ਐਗਜ਼ਾਮ ਨਹੀਂ ਲੈਂਦੇ। ਔਰ ਜੇ ਅਸੀਂ ਆਪਣੇ ਆਪ ਨੂੰ ਸੰਭਾਲਣਾ ਹੈ, ਸੰਭਲਣਾ ਹੈਗਾ, ਮੈਂ ਇਸ ਚੀਜ਼ ਤੋਂ ਹੈਰਾਨ ਹੈ ਕਿ ਬਜਾਏ ਕਿ ਕੋਪਰੇਟ ਕਰਨ ਜਾਂ ਦੱਸਣ ਵੀ ਆਹ ਹੋਰ ਮੈਜਰ ਸੇਫਟੀ ਵਾਸਤੇ ਲੈ ਸਕਦੇ ਹੈ, ਇਸ ਗੱਲ ਦੀ ਟੋਟਲ ਮੁਖਾਲਫਤ ਕਰਕੇ ਵੀ ਇਹਨੂੰ ਬੈਨ ਕਰ ਦਿਓ, ਇਹਨੂੰ ਬੰਦ ਕਰ ਦਿਓ। ਔਰ ਇਹ ਜਿਹੜੀ ਐਕਸਰਸਾਈਜ਼ ਹੈ ਬਹੁਤ ਲੰਬੀ ਚੌੜੀ ਐਕਸਰਸਾਈਜ਼ ਕਰਨੀ ਪੈਂਦੀ ਹੈ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਵੀ ਜਦੋਂ ਮਰਜ਼ੀ ਅਨਾਊਂਸ ਕਰ ਦਿਓ, ਇਹ ਅਰਾਊਂਡ 80 ਡੇਜ਼ ਦਾ ਟਾਈਮ ਲੱਗਦਾ ਹੈ, ਔਰ ਬੜੇ ਸੈਂਟਰਸ ਨੂੰ ਕੰਟੈਕਟ ਕਰਨਾ ਪੈਂਦਾ, ਬੜਾ ਸਿਸਟਮ ਜੈਮਰਸ ਕੀ ਹੋਰ ਕੀ ਸਾਰਾ ਕੁਛ, ਔਰ ਸਾਰਾ ਕੁਛ ਕਰਨ ਦੇ ਬਾਅਦ ਔਰ ਡਿਲੇ ਕਰ ਕਰਕੇ ਹੀ ਆਪਾਂ ਇੱਥੇ ਪਹੁੰਚੇ ਹੈ। ਔਰ ਜੇ ਅਸੀਂ ਇਹਨੂੰ ਫਰਦਰ ਡਿਲੇ ਕਰਦੇ ਹਾਂ, ਇਹ ਜਿਹੜਾ ਸਾਰਾ ਕੈਲੰਡਰ ਹੈਗਾ ਉਹਦਾ ਸਾਲ ਦਾ, ਉਹ ਸਾਰਾ ਡਿਸਟਰਬ ਹੁੰਦਾ ਹੈਗਾ। ਸਾਨੂੰ ਪ੍ਰੀਕੋਸ਼ਨ ਕੀ ਲੈਣੇ ਚਾਹੀਦੇ ਆ ਉਹ ਹੋਰ ਸੁਜੈਸਟ ਕਰਦੇ, ਔਰ ਸੁਪਰੀਮ ਕੋਰਟ ਤੱਕ ਉਹਨਾਂ ਨੇ ਦੇਖ ਲਿਆ ਹੈਗਾ ਕਿ ਇਹ ਸਾਡਾ ਫਿਊਚਰ ਹੈ, ਸਾਡੇ ਅਸੀਂ ਕੰਟਰੀ ਨੂੰ ਕਿੱਦਾਂ ਅਸੀਂ ਬੰਦ ਕਰ ਦਾਂਗੇ? ਅਨਲੋਕ ਅਸੀਂ ਹਰ ਚੀਜ਼ ਕਰੀ ਜਾਂਦੇ, ਇੱਕ ਕਾਰ 'ਚ ਅਸੀਂ ਕਹਿੰਦੇ 3 ਸਵਾਰੀਆਂ ਬਿਠਾ ਲਓ, ਬੱਸ 'ਚ ਪਹਿਲਾਂ ਅਸੀਂ ਕਿਹਾ 52 ਤੇ 52 ਸੀਟਾਂ ਅਤੇ ਆਪਣੇ ਬੰਦੇ ਬਿਠਾ ਲਓ, ਫਿਰ ਅਸੀਂ ਆ ਗਏ ਅੱਧਿਆਂ 'ਤੇ ਆ ਗਏ। ਜੇ ਅਸੀਂ ਅਨਲੋਕ ਹੋ ਰਹੇ ਹੈਗੇ ਹਾਂ ਤੇ ਇਹ ਵੀ ਅਨਲੋਕ ਦਾ ਇੱਕ ਪ੍ਰੋਸੀਜਰ ਹੈ, ਇੱਕ ਅਨਲੋਕ ਦਾ ਹੀ ਇੱਕ ਮਾਧਿਅਮ ਹੈਗਾ ਕਿ ਅਸੀਂ ਆਪਣਾ ਫਿਊਚਰ ਹੈ, ਸਾਡੀਆਂ ਅਕੈਡਮਿਕ ਇੰਸਟੀਟਿਊਸ਼ਨ ਨੇ, ਸਾਡੇ ਬੱਚਿਆਂ ਦਾ ਫਿਊਚਰ ਹੈਗਾ, ਅਸੀਂ ਉਹਨੂੰ ਕਿਉਂ ਦਾਂ ਤੇ ਲਗਾਉਣਾ ਚਾਹੀਦਾ? ਆਪ ਪ੍ਰੀਕੋਸ਼ਨ ਲਈਏ, ਜੋ ਪ੍ਰੀਕੋਸ਼ਨ ਲੈਣਾ ਚਾਹੀਦਾ ਜ਼ਰੂਰ ਲਈਏ। ਠੀਕ ਹੈ ਸਾਹਿਬ, ਇਹਨਾਂ ਨੇ ਬਹੁਤ ਐਗਜ਼ਾਮਪਲ ਦਿੱਤੀਆਂ, NTA ਦੀਆਂ ਗਾਈਡਲਾਈਨਸ ਹੈ, ਉਸ ਦੇ ਬਾਵਜੂਦ ਸੁਪਰੀਮ ਕੋਰਟ ਦਾ ਹੁਕਮ ਹੈ, ਉਸ ਦੇ ਨਾਲ ਇਹ ਕਹਿੰਦੇ ਵੀ ਤੁਸੀਂ ਇਸ 'ਤੇ ਪੋਲੀਟਿਕਸ ਨਾ ਕਰੋ, ਤੁਸੀਂ ਇਹਦਾ ਸਲੂਸ਼ਨ ਲੱਭੋ, ਸਹਿਯੋਗ ਦਿਓ ਸਰਕਾਰ ਨੂੰ, ਜਿਹੜੀ ਸਰਕਾਰ ਇਹ ਕਹਿੰਦੀ ਹੈ ਕਿ ਸਟੇਟ ਗੌਰਮੈਂਟਸ ਹੈ ਇਸ 'ਤੇ ਕੋਆਪਰੇਟ ਕਰਨ। ਸਰ ਉਹਦੇ ਬਾਰੇ ਅੱਗੇ ਵਧੋ, ਤੁਸੀਂ ਇਹ ਤੁਹਾਡੇ ਫੈਸਲੇ 'ਤੇ ਵੀ ਸਵਾਲ ਚੁੱਕ ਰਹੇ ਹੈ, ਕਦੇ ਤੁਸੀਂ 52 ਸੀਟਾਂ ਵਾਲੀ ਬੱਸ ਦੇ ਵਿੱਚ ਕਹਿੰਦੇ ਸਾਰੀਆਂ ਸਵਾਰੀਆਂ ਆ ਜਾਣ, ਕਦੇ ਕਹਿੰਦੇ ਕਾਰ ਵਿੱਚ 3 ਜਣੇ ਬੈਠਣ। ਸਰ ਕਦੇ ਤੁਹਾਡੇ ਠੇਕਾ ਖੋਲ੍ਹਣ 'ਤੇ ਵੀ ਸਵਾਲ ਹੈ ਸਰ ਕਿੰਗਰਾ ਸਾਹਿਬ, ਇਹ ਡਬਲ ਦੋ ਮੂੰਹੀ ਤਸਵੀਰ ਸਰ ਸਾਡੇ ਸਾਹਮਣੇ ਆ ਰਹੀ ਕਿੰਗਰਾ ਸਾਹਿਬ। ਮੈਂ ਦੇਖੋ KP, ਮੈਂ ਸਭ ਤੋਂ ਵੱਡਾ ਇੱਕ ਸਵਾਲ ਕੇਂਦਰ ਦੀ ਸਰਕਾਰ ਨੂੰ ਕਰਦਾ ਕਿ 545 ਤੁਹਾਡੇ ਕੋਲੇ ਮੈਂਬਰ ਪਾਰਲੀਮੈਂਟ ਹੈ, ਛੱਡ ਦਿਓ 26 ਲੱਖ ਲੋਕਾਂ ਦੀ ਗੱਲ, ਛੱਡ ਦਿਓ 52 ਲੱਖ ਲੋਕਾਂ ਦੀ ਗੱਲ, ਕਿਉਂਕਿ 52 ਲੱਖ ਜਨਤਾ ਦੇ ਲੋਕ ਉਸ ਦਿਨ ਸੜਕਾਂ ਤੇ ਆਉਣਗੇ, ਹਰ ਕੈਂਡੀਡੇਟ ਨਾਲ ਇੱਕ ਬੰਦਾ ਤਾਂ ਜ਼ਰੂਰ ਆਊਗਾ, ਇਹ ਮੰਨ ਕੇ ਚੱਲੋ ਤੁਹਾਡੇ 545 ਮੈਂਬਰ ਪਾਰਲੀਮੈਂਟ ਹੈ। ਤੁਸੀਂ ਕੇਂਦਰ ਦੀ ਸਰਕਾਰ ਨੂੰ ਕਹੋ ਕਿ ਪਾਰਲੀਮੈਂਟ ਦਾ ਸੈਸ਼ਨ ਤਾਂ ਕਰ ਲਓ, 545 ਨੂੰ ਤੁਸੀਂ 100-100 ਗਜ਼ ਦੂਰ ਬਿਠਾ ਦਿਓ ਜੀ, ਤੁਸੀਂ ਜਿੱਥੇ ਮਰਜ਼ੀ ਬਿਠਾ ਦਿਓ ਜੀ, 200 ਤੇ ਤੁਹਾਡੇ 25 ਜਿਹੜੇ ਹੈਗੇ ਆ ਰਾਜ ਸਭਾ ਦੇ ਮੈਂਬਰ ਹੈ ਮੈਨੂੰ ਪਤਾ ਸੀ ਸਰ ਕਿੰਗਰਾ ਸਾਹਿਬ ਇੱਕ ਮਿੰਟ ਪਲੀਜ਼ ਕਿੰਗਰਾ ਸਾਹਿਬ ਸਰ ਸੁਣ ਲਓ ਸਰ ਤੁਸੀਂ ਇਹ ਸਵਾਲ ਖੜਾ ਕੀਤਾ ਸਰ ਤੁਹਾਡੇ ਤੇ ਵੀ ਇਹ ਸਵਾਲ ਹੈ ਪਾਰਲੀਮੈਂਟ ਦਾ ਸੈਸ਼ਨ ਤਾਂ
कहीं ने दो घंटे देने हैं, तुम भी सर भजते पे हो, ये सर थोड़ी डबल डबल पॉलिटिक्स की है सर, ये डबल स्टैंडर्ड क्यों पॉलिटिक्स दे विच? दस दंगा देखो पंजाब दे विच जिहड़ा हुण सैशन हो रहा है वो भी मेरे हिसाब नाल अज दी दिन दे विच तुहाडे 23 24 एमएलए जिहड़े आ ओ जिहड़े पॉजिटिव आए ने, ਹੋਰ ਤੁਸੀਂ ਇੱਕ ਅੱਧਾ ਦਿਨ ਨੂੰ ਕਰੋਗੇ ਤਾਂ ਹੋਰ 25-30 ਪੋਜ਼ਿਟਿਵ ਆ ਜਾਣਗੇ, ਤੁਸੀਂ ਸੈਸ਼ਨ ਕਰੋਗੇ ਕਿਵੇਂ? ਤੁਸੀਂ ਸੋਚੀ ਕੀ ਜਾਂਦੇ ਹੋ? ਐਵਰੀਥਿੰਗ ਸ਼ੁੱਡ ਬੀ ਪੁੱਟ ਟੂ ਹਾਰਟ ਐਂਡ ਵੀ ਸ਼ੁੱਡ ਬੀ ਏਬਲ ਟੂ ਓਨਲੀ ਫਾਈਟ ਦੀ ਪੈਂਡੈਮਿਕ ਆਫ ਕਰੋਨਾ। ਸਰ ਫਿਰ ਤੁਸੀਂ ਨਾਲ ਇਹ ਵੀ ਕਹੋ ਕਿ ਪਾਰਲੀਮੈਂਟ ਦਾ ਸੈਸ਼ਨ ਵੀ ਨਹੀਂ ਹੋਣਾ ਚਾਹੀਦਾ, ਇਹ ਬੱਚਿਆਂ ਦਾ ਟੈਸਟ ਵੀ ਨਹੀਂ ਹੋਣਾ ਚਾਹੀਦਾ, ਇਹ ਵੀ ਕਹੋ ਨਾਲ, ਫਿਰ ਹੁਣ ਕਹੋ ਨਾ। ਮਰੀਜ਼ ਹੈਗਾ, ਇੱਕ ਮਰੀਜ਼ ਹੈਗਾ, ਪਹਿਲਾਂ ਉਹਨੂੰ ਠੀਕ ਠਾਕ ਕਰ ਲਓ, ਫਿਰ ਉਹਨੂੰ ਅਥਲੀਟ ਬਣਾਇਓ। ਜੇ ਤੁਸੀਂ ਤਾਂ ਪਹਿਲਾਂ ਕਹਿੰਦੇ ਹੋ ਮੰਜੇ ਤੇ ਪਿਆ, ਕੱਲ ਨੂੰ ਭੱਜੇ ਉਹ, ਉਹ ਤੁਸੀਂ ਭਲੇ ਮਾਨਸੋ ਸਿਚੁਏਸ਼ਨ ਜਿਹੜੀ ਆ ਉਹ ਵਰਸਟ ਹੋਣ ਜਾ ਰਹੀ ਹੈ। ਡਾਕਟਰ ਪਿਆਰੇ ਨਾਲ ਗੱਲ ਚੰਗੀ ਤਰ੍ਹਾਂ ਜਾਣਦੇ ਆ ਕਿ ਜੋ ਸਿਚੁਏਸ਼ਨ ਅੱਜ ਹੈ, ਕਿੰਗਰਾ ਸਾਹਿਬ ਫਰੀਦਕੋਟ ਵਿੱਚ 390 ਮਰੀਜ਼ ਹੈ, 400 ਬੈੱਡ ਹੈ, ਜੇ ਕੱਲ ਨੂੰ 25 ਮਰੀਜ਼ ਹੋਰ ਆ ਗਏ ਤਾਂ ਕਿੱਥੇ ਪੈਣਗੇ? ਨਹੀਂ ਨਹੀਂ ਬੈੱਡ ਤੁਸੀਂ ਘੱਟ ਦੱਸਦੇ ਪਏ ਕਿੰਗਰਾ ਸਾਹਿਬ, ਬੈੱਡ ਉੱਥੇ ਜ਼ਿਆਦਾ ਹੈ। ਮੇਰਾ ਸਵਾਲ ਹੈ ਕਿ ਕਿੰਗਰਾ ਸਾਹਿਬ ਸਰ ਸਵਾਲ ਲੈ ਲਓ ਸਰ, ਕਿੰਗਰਾ ਸਾਹਿਬ ਸਰ ਇਹ ਸਰ ਕਿੰਗਰਾ ਸਾਹਿਬ ਗੱਲ ਨਹੀਂ ਹੈ ਵੀ ਜਾ ਕੇ ਖੜੇ ਕਰ ਦੇਣੇ ਆ ਵਾਲੇ। ਚਲੋ ਠੀਕ ਹੈ, ਠੀਕ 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 ਹੈ, 50 ਲੱਖ ਬੰਦੇ ਹੈਂਡਲ ਕਰਨੇ ਆ ਤੁਸੀਂ,
ਠੀਕ ਹੈ 55 ਲੱਖ ਬੰਦੇ ਇੱਕ ਦਿਨ ਦੇ ਵਿੱਚ ਠੀਕ ਹੈ ਸਰ ਯੂ ਟੈਲ ਮੀ ਹਾਊ ਦੇ ਵਿਲ ਹੈਵ ਬੀ ਹੈਂਡਲਡ ਠੀਕ ਹੈ ਡਾਟਾ ਗਰਗ ਸਰ ਕਹਿੰਦੇ ਅਸੀਂ ਹਰਡ ਇਮਿਊਨਿਟੀ ਲੈ ਕੇ ਆਉਣੀ ਹੈ ਠੀਕ ਠੀਕ ਹੈ ਸਰ ਦੋ ਤਿੰਨ ਛੋਟੀ ਛੋਟੀ ਗੱਲਾਂ ਕਹਾਂਗਾ ਇੱਕ ਤਾਂ ਚੰਨੀ ਸਾਹਿਬ ਨੇ ਇਸ ਤਰ੍ਹਾਂ ਪੇਸ਼ ਕਰਨ ਦੀ ਕੋਸ਼ਿਸ਼ ਕਰੀ ਹੈ ਮੈਨੂੰ ਆਸ ਨਹੀਂ ਸੀ ਇਹਨਾਂ ਤੋਂ ਕਿ ਜਿਵੇਂ ਮੈਂ ਇਹ ਕਿਹਾ ਹੋਵੇ ਬੀਜੇਪੀ ਦੀ ਸਟੇਟਾਂ ਦੇ ਜਿਹੜੇ ਚੀਫ ਮਿਨਿਸਟਰ ਨੇ ਉਹ ਜ਼ਿੰਮੇਵਾਰ ਨੇ ਉਹ ਬੁਰੇ ਪੂਰੇ ਜ਼ਿੰਮੇਵਾਰ ਨੇ ਪਰ ਉਹਨਾਂ ਦੇ ਉੱਤੇ ਤਲਵਾਰ ਲਟਕਦੀ ਹੈ ਇੱਕ ਵਾਰੀ ਸਾਨੂੰ ਇੱਕ ਚੀਫ ਮਿਨਿਸਟਰ ਸੀਗੇ ਪੰਜਾਬ ਦੇ ਅਸੀਂ ਹੜਤਾਲ ਕਰੀ ਹੋਈ ਸੀ ਉਹ ਕਹਿੰਦੇ ਤੁਸੀਂ ਕੱਚੇ ਧਾਗੇ ਨਾਲ ਮੇਰੇ ਸਿਰ 'ਤੇ ਤਲਵਾਰ ਲਟਕਾ ਰੱਖੀ ਹੈ 73 ਦੀ ਗੱਲ ਹੈ ਮੈਂ ਅੰਮ੍ਰਿਤਸਰ ਸੀਗਾ ਅਤੇ ਤੁਸੀਂ ਇਹ ਲਾ ਦਿਓ ਮੈਂ ਤੁਹਾਨੂੰ ਜੋ ਚਾਹੋਂ ਦੇ ਦਿੰਦਾ ਉਹ ਸਾਡੇ ਬੰਦੇ ਭੂਤ ਬਣੇ ਹੋਏ ਸੀ ਮੰਨੇ ਨਹੀਂ ਉਦੋਂ ਮੁੜ ਕੇ ਸਾਨੂੰ ਅਸੀਂ ਹਾੜੇ ਕੱਢਦੇ ਰਹੇ ਸਾਨੂੰ ਕੱਖ ਵੀ ਨਹੀਂ ਮਿਲਿਆ ਸੋ ਇਹ ਕੱਚੇ ਧਾਗੇ ਨਾਲ ਤਲਵਾਰ ਹੈ ਕੋਈ ਇਹ ਨਹੀਂ ਵੀ ਬੀਜੇਪੀ ਦੇ MLA ਜਾਂ ਉਹਨਾਂ ਦੇ ਚੀਫ ਮਿਨਿਸਟਰ ਉਹ ਲੋਕਾਂ ਦੇ ਹੱਕ 'ਚ ਨਹੀਂ ਗੱਲ ਕਰਕੇ ਰਾਜੀ ਇਹੋ ਜਿਹਾ ਕੋਈ ਗੱਲ ਨਹੀਂ ਹੈ ਸਭ ਨੂੰ ਚਿੰਤਾ ਹੈ ਪਰ ਸਵਾਲ ਇਹ ਹੈ ਵੀ ਬੋਲੇ ਕੌਣ ਬਿੱਲੀ ਦੇ ਗੱਲ ਤੱਲੀ ਕੌਣ ਬੰਨੇ ਉਹ ਨਹੀਂ ਬਣ ਸਕਦੇ ਇਹ ਇੱਕ ਸੱਚ ਹੈ ਇਹ ਸੱਚ ਨੂੰ ਸਾਨੂੰ ਮੁਨਕਰ ਨਹੀਂ ਹੋਣਾ ਚਾਹੀਦਾ ਹਕੀਕਤ ਹੈ ਦੂਜੀ ਗੱਲ ਕਿੰਗਰ ਸਾਹਿਬ ਨੇ 400 ਬੈੱਡ ਗਲਤ ਕਿਹਾ ਉੱਥੇ 500 ਬੈੱਡ ਤੋਂ ਘੱਟ ਤਾਂ ਵੈਸੇ ਹੀ ਨਿਕਾਲ ਕੇ ਅਪਰੂਵ ਹੋ ਸਕਦਾ 500 ਤੇ 1100 ਹੈ ਦੋ ਕਾਲਜਾਂ ਦੇ ਵਿੱਚ 1100 ਇੱਥੇ 500 ਮੈਂ ਵੈਸੇ ਕਹਿਣਾ ਇਹ ਜਿਹੜਾ ਫਰੀਦਕੋਟ ਦੀ ਕਰਦੇ ਦੀ ਗੱਲ ਵੀ ਕਰੀ ਹੈ ਉਹ ਇੰਨਾ ਹੀ ਸੋਚਿਆ ਦੂਜਾ ਜਿਹੜਾ ਚੰਨੀ ਸਾਹਿਬ ਗੱਲ ਕਰਦੇ ਨੇ ਨਾਲ ਇਹ ਜਿਹੜਾ 51 ਲੱਖ ਕਹਿੰਦੇ ਨੇ ਮੈਂ ਇਮਤਿਹਾਨ ਕੰਡਕਟ ਕਰਦਾ ਨਾ 51 ਨਹੀਂ ਹਰ ਇੱਕ ਨਾਲ ਦੋ ਦੋ ਆਉਂਦੇ ਨੇ ਜਨਾਬ ਕੁੜੀਆਂ ਨਾਲ ਤਾਂ ਖਾਸ ਕਰਕੇ ਈਵਨ ਕਾਉਂਸਲਿੰਗ ਵਾਲੇ ਦੋ ਦੋ ਆਉਂਦੇ ਨੇ ਸੋ ਇਸ ਕਰਕੇ ਇਹ ਤਕਰੀਬਨ 70 ਲੱਖ ਬੰਦਾ ਹੋਣਾ ਉਸ ਦਿਨ ਇੱਕ ਦਿਨ 'ਚ ਦੇਸ਼ ਤੋਂ ਬਾਹਰ ਨਿਕਲਣਾ ਸੋ ਇਹ ਜਿਹੜੀ ਹੈ ਇਹ ਤਕਰੀਬਨ 0.5% ਪਾਪੂਲੇਸ਼ਨ ਹੋ ਗਈ ਜੇ ਅਸੀਂ 0.5% ਬੜੀ ਵੱਡੀ ਪਾਪੂਲੇਸ਼ਨ ਹੈ ਇਹਦੇ ਵਾਸਤੇ ਹੋਟਲ ਇਹਦੇ ਵਾਸਤੇ ਟਰਾਂਸਪੋਰਟ ਇਹਦੇ ਵਾਸਤੇ ਲੋਕਲ ਟਰਾਂਸਪੋਰਟ ਇਹਦੇ ਵਾਸਤੇ ਹਾਂ ਇਹ ਜ਼ਰੂਰ ਹੈ ਵੀ ਜੇ ਗੱਡੀਆਂ 'ਚ ਆਉਣਗੇ ਸਰਕਾਰ ਨੂੰ ਡੀਜ਼ਲ ਤੋਂ ਆਮਦਨ ਬਹੁਤ ਹੋ ਰਹੀ ਹੈ ਪੈਟਰੋਲ ਤੋਂ ਗੈਸ ਤੋਂ ਉਹ ਆਮਦਨ ਵੱਧ ਜੂਗੀ ਉਸ ਦਿਨ ਬੜੀ ਥੋਕਲੇਟ 'ਤੇ ਆਮਦਨ ਹੋਊਗੀ ਸਰ ਸਰ ਵੋਟਾਂ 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 ਹੀ ਵਧਣਗੀਆਂ ਵੋਟਾਂ ਨਹੀਂ ਵੱਧਦੀਆਂ ਨਹੀਂ ਵੱਧ ਵੋਟਾਂ ਤਾਂ ਬਾਕੀ ਲੋਕ ਗਾਲਾਂ ਕੱਢਣਗੇ ਮੈਂ ਤੁਹਾਨੂੰ ਅੱਜ ਵੀ ਦੱਸ ਦਿੰਦਾ ਕਿਉਂਕਿ ਜਦ ਤੁਸੀਂ ਦੂਜੀ ਗੱਲ ਜਿਹੜਾ ਕੈਲੰਡਰ ਦੀ ਗੱਲ ਕਰਦੇ ਹਾਂ ਹੁਣ ਆਪਾਂ ਉਸ 'ਤੇ ਅਕੈਡਮਿਕ 'ਤੇ ਆ ਜਾਈਏ ਸੈਕਟਰੀ ਜਿਹੜੇ ਅਮਿਤ ਖਾਰੇ ਨੇ ਉਹ ਕਹਿੰਦੇ ਨੇ ਵੀ ਜੇ ਅਸੀਂ ਨਵੰਬਰ 'ਚ ਪਹਿਲਾਂ ਤਾਂ ਉਹ ਇਹ ਕਹਿੰਦੇ ਨੇ ਵੀ ਜੇ ਅਸੀਂ ਇਮਤਿਹਾਨ ਡੇਟ ਕਰਿਆ ਅਸੀਂ ਤਾਂ ਰਿਜ਼ਲਟ ਸਾਡਾ ਦਸੰਬਰ 'ਚ ਨਿਕਲੂਗਾ ਉਹਨਾਂ ਨੇ ਕਦੇ ਮੈਨੂੰ ਲੱਗਦਾ ਆਪ ਇਮਤਿਹਾਨ ਨਹੀਂ ਕੰਡਕਟ ਕਰਿਆ ਉਹ ਕੈਲਕੂਲੇਸ਼ਨ ਹੋਣਾ ਅਸੀਂ 15 ਦਿਨ 'ਚ ਸਰਕਾਰ ਦੀ ਨੋਟੀਫਿਕੇਸ਼ਨ ਤੋਂ ਬਾਅਦ ਵਿੱਚ ਪ੍ਰੋਸਪੈਕਟ ਜਾਰੀ ਕਰਨਾ ਵਿੱਚ ਸਭ ਕੁਝ ਕਰਨਾ 15,000 ਬੰਦੇ ਇਮਤਿਹਾਨ ਲੈ ਕੇ ਰਾਤ ਨੂੰ ਰਿਜ਼ਲਟ ਕੱਢ ਦਿੰਦੇ ਸੀ ਇਹ ਔਖੇ ਕੰਮ ਨਹੀਂ ਹੈਗੇ ਅੱਜ ਤਾਂ ਟੈਕਨੋਲੋਜੀ ਬਹੁਤ ਵੱਧ ਗਈ 2006 ਦੇ ਮੁਕਾਬਲੇ ਸੋ ਇਹ ਕਹਿਣਾ ਕਿ ਜੇ ਐਂ ਸੈਸ਼ਨ ਦੇ ਉਹ ਕਹਿੰਦੇ ਵੀ ਨਵੰਬਰ 'ਚ ਸੈਸ਼ਨ ਅਸੀਂ ਸ਼ੁਰੂ ਕਰ ਦਈਏ ਤਾਂ ਠੀਕ ਹੈ ਨਵੰਬਰ 'ਚ ਤਾਂ ਹੋ ਸਕਦਾ ਤੁਸੀਂ ਅਕਤੂਬਰ ਦੇ ਐਂਡ 'ਚ ਇਮਤਿਹਾਨ ਲੈ ਲਓ ਤੁਸੀਂ ਪਹਿਲਾਂ ਦੱਸੋ ਘੱਟੋ ਘੱਟ 2 ਮਹੀਨੇ ਤਾਂ ਬੱਚਿਆਂ ਨੂੰ ਮਿਲ ਜਾਣ ਤਿਆਰੀ ਦੇ ਤੁਸੀਂ ਤਿਆਰੀ ਤਾਂ ਸਮਝਦੇ ਰਹੇ ਉਹਦੇ 'ਚ ਮੈਨੂੰ ਕਿਉਂ ਲੱਗਦਾ ਹੈ ਇਹਦੇ 'ਚ ਮੈਨੂੰ ਇਹ ਲੱਗਦਾ ਹੈ ਪੇਪਰ ਲੀਕ ਹਮੇਸ਼ਾ ਹੁੰਦੇ ਨੇ ਹੁਣ ਕਿਉਂਕਿ ਇੱਕ ਪਾਵਰ ਵਾਲੀ ਸਰਕਾਰ ਹੈ ਪਹਿਲਾਂ 83 ਤੋਂ ਲੈ ਕੇ 90 ਤੱਕ ਦਾ ਪੰਜਾਬ ਦਾ ਕੱਢ ਕੇ ਦੇਖ ਲਓ ਵੀ ਕੌਣ ਨੌਕਰੀਆਂ ਚਾਹੇ ਨੇ ਅਤੇ ਕੌਣ ਪਾਸ ਹੋਏ ਨੇ ਮੈਨੂੰ ਇਹ ਲੱਗਦਾ ਹੈ ਵੀ ਇਹਦੇ ਵਿੱਚ ਇੱਕ ਪੁਸ਼ ਕਰਨ ਦਾ ਇੱਕ ਇਹ ਵੀ ਕਾਰਨ ਹੈ ਯਾਰ ਆਪਣੇ ਬੰਦਿਆਂ ਨੇ ਤਾਂ ਨਿਕਲ ਹੀ ਜਾਣਾ ਸਮਾਂ ਠੀਕ ਹੈ ਦੂਜਿਆਂ ਦਾ ਜੋ ਕੰਪਿਊਟਰ ਦੱਬਣਾ ਜਦ ਮੇਰਾ ਰੋਲ ਨੰਬਰ ਆਉਣਾ ਮੈਨੂੰ ਇੱਕ ਦੱਸਿਆ ਹੋਇਆ ਤੂੰ ਆਹ ਦੱਬਣਾ ਮੈਂ ਦੱਬਾਂਗਾ ਮੇਰੇ ਸਾਹਮਣੇ ਉਹੀ ਸਵਾਲ ਆਣਗੇ ਜਿਹੜੇ ਮੈਨੂੰ ਪਹਿਲਾਂ ਹੀ ਪਤਾ ਇਹ ਤਾਂ ਇਹਦੇ ਤਾਂ ਜ਼ਿਆਦਾ ਹੈਰੀਫੇਰੀ ਦੇ ਚਾਂਸਸ ਨੇ ਮੈਂ ਇਸ ਰਜਿਸਟਰ ਅਪੋਜ਼ ਕਰਿਆ ਸੀ ਇਸੇ ਕਰਕੇ ਵੀ ਇਹਦੇ ਤਾਂ ਇਹ ਕਿਉਂਕਿ ਇੱਕ ਤਾਂ ਇੱਕੋ ਪੇਪਰ ਨਹੀਂ ਹੈ ਨਾ ਕੋਈ ਬਰਾਬਰ ਕਹਿ ਸਕੇ ਉਹ ਕਹਿਣਗੇ ਜਿਹੜਾ ਆ ਗਿਆ ਆ ਗਿਆ ਤੁਹਾਨੂੰ ਹੇਰਾਫੇਰੀ ਦਾ ਸ਼ੱਕ ਹੈ ਸਰ ਤੁਹਾਨੂੰ ਹੇਰਾਫੇਰੀ ਦਾ ਸ਼ੱਕ ਹੈ ਡਾਟਾ ਗਰਗ ਪੂਰੀ ਗੱਲ ਪਲੀਜ਼ ਹੇਰਾਫੇਰੀ ਦਾ ਸ਼ੱਕ ਹੈ ਸਰ ਹਾਂ ਦੱਸੋ ਤੁਹਾਨੂੰ ਹੇਰਾਫੇਰੀ ਦਾ ਸ਼ੱਕ ਹੈ ਮੈਨੂੰ ਇਹ ਸ਼ੱਕ ਹੈ ਮੈਨੂੰ ਇਹ ਸ਼ੱਕ ਨਹੀਂ ਨਹੀਂ ਸ਼ੱਕ ਲੋਕਾਂ ਨੂੰ ਰਹੇਗਾ ਮੈਨੂੰ ਵੀ ਰਹੇਗਾ ਮੈਂ ਐਜ਼ ਅ ਰਜਿਸਟਰ ਦੇਖਦਾ ਰਿਹਾ ਲੋਕਾਂ ਦੇ ਸਾਹਮਣੇ ਬਹੁਤ ਕਹਿੰਦੇ ਕੱਲਾ ਇਨਸਾਫ ਹੋਣਾ ਹੀ ਨਹੀਂ ਚਾਹੀਦਾ ਉਹ ਦਿਖਣਾ ਵੀ ਚਾਹੀਦਾ ਇਹ ਨਹੀਂ ਦਿਖੇਗਾ ਤੁਹਾਨੂੰ ਸਰਕਾਰ ਦੀ ਮਨਸ਼ਾ ਤੇ ਸਵਾਲ ਹੈ ਮੈਂ ਛੋਟੀ ਜਿਹੀ ਗੱਲ ਹੀ ਕਹਾਂਗਾ ਦੂਜੀ ਗੱਲ ਇਹ ਹੈ ਕਿ ਜਿਹੜਾ ਐਕੇਡਮਿਕ ਕੈਲੰਡਰ ਦੀ ਗੱਲ ਹੈ ਉਹ ਜੇ ਸੈਕਟਰੀ ਸਾਹਿਬ ਦੀ ਕਹੀ ਹੋਈ ਹੈ ਅਮਿਤ ਖਾਰੇ ਸਾਹਿਬ ਦੀ ਉਹ ਗੱਲ ਸਾਹਮਣੇ ਟੇਬਲ ਤੋਂ ਲੱਗਦੀ ਹੈ ਵੀ ਇਹ ਵੈਸੀ ਕਹਿ ਰਹੇ ਨੇ ਅਤੇ ਫਿਰ ਬਾਕੀ ਗੱਲਾਂ ਤਾਂ ਉਹੀ ਨੇ ਜਦ ਤੁਸੀਂ ਕਾਗਜ਼ੀ ਬਿਊਰੋਕ੍ਰੇਸੀ ਦੇ ਕਹੇ ਤੋਂ ਫੈਸਲੇ ਲਓਗੇ ਪੋਲੀਟੀਕਲ ਬਰੋਡ ਥਿੰਕਿੰਗ ਪੋਲੀਟੀਕਲ ਗਿਣਤੀ ਆ ਮੁੱਖ ਮੰਤਰੀ ਨੇ ਵੀ ਕਹਿਤਾ ਵੀ ਜੇ 2000 ਇੰਨੇ ਜਾਂ 8 ਲੱਖ ਜਾਂ 50 ਲੱਖ ਕੇਸ ਵੀ ਤੁਸੀਂ ਗਿਣਤੀ ਕਰੀਏ ਤੁਸੀਂ ਕਹੋ ਜੀ ਕੇਸ ਬਹੁਤ ਵੱਧ ਜਾਂਦੇ ਨੇ ਤੁਸੀਂ ਗਿਣਤੀ ਦੱਸੋ ਉਹਨਾਂ ਡਾਕਟਰਾਂ ਦੀ ਦੱਸਿਓ ਜਿਹਨਾਂ ਦੀਆਂ ਕੈਲਕੂਲੇਸ਼ਨਾਂ ਹਮੇਸ਼ਾ ਹੀ ਗਲਤ ਗਈਆਂ ਨੇ ਬਹੁਤੇ ਸੋ ਪੋਲੀਟੀਸ਼ੀਅਨ ਨੇ ਪੋਲੀਟੀਕਲ ਫੈਸਲਾ ਲੈਣਾ ਪੋਲੀਟੀਕਲ ਫੈਸਲਾ ਇਹ ਹੈ ਕਿ ਬੱਚਿਆਂ ਨੂੰ ਐਕਸਪੋਜ਼ ਨਾ ਕਰਿਆ ਜਾਵੇ ਉਹਨਾਂ ਨੂੰ ਸਫੀਸ਼ੀਐਂਟ ਟਾਈਮ ਦਿੱਤਾ ਜਾਵੇ ਟੈਸਟ ਚਾਹੇ ਥੋੜ੍ਹਾ ਲੰਬਾ ਕੱਢਿਆ ਜਾਵੇ ਜਿਹੜਾ ਸਾਡਾ ਸੈਸ਼ਨ ਕਰਿਆ ਕਲਾਸਾਂ ਤਾਂ ਅਸੀਂ ਯੂਨੀਵਰਸਿਟੀ ਤੱਕ ਨਹੀਂ ਚਲਾ ਰਹੇ ਸੈਸ਼ਨ ਅਸੀਂ ਕਰ ਨਹੀਂ ਰਹੇ ਹੋਰ ਇੰਪੋਰਟੈਂਟ ਕੰਮ ਕਰ ਨਹੀਂ ਰਹੇ ਰਾਤਾਂ ਨੂੰ ਅਸੀਂ ਆਰਡੀਨੈਂਸ ਜਾਰੀ ਕਰਦੇ ਹਾਂ ਉਹਦੇ ਸਾਨੂੰ ਕੰਸਲਟੇਸ਼ਨ ਦਾ ਕਿਉਂਕਿ ਅਸੀਂ ਕਹਿੰਦੇ ਕਰੋਨਾ ਫੈਲਿਆ ਹੋਇਆ ਇਹ
ਇੰਨੇ ਬੰਦਿਆਂ ਨੂੰ ਬੁਲਾਉਣ ਤੇ ਕਰੋਨਾ ਨਹੀਂ ਫੈਲਿਆ ਹੋਇਆ, ਜਿਹੜਾ ਕਹਿੰਦੇ ਬੱਸਾਂ ਦੀ ਗੱਲ ਨਹੀਂ ਹੈ, ਹਵਾਈ ਜਹਾਜ਼ 'ਚ ਵੀ ਮੈਂ ਬੈਠ ਕੇ ਆਇਆ ਤੇ ਪੂਰਾ ਨਾਲ ਨਾਲ ਲਾ ਕੇ ਬੈਠਣਾ ਪੈਂਦਾ 18 ਘੰਟੇ, ਬੱਸ ਤਾਂ 18 ਘੰਟੇ ਚੱਲਦੀ ਨਹੀਂ, ਠੀਕ ਹੈ ਸਰ, ਬੱਸਾਂ 'ਚ ਵੀ ਦੇਖਿਆ, ਮੈਂ ਬ੍ਰੇਕ ਲੈਣਾ ਸਰ, ਛੋਟੀ ਇੱਕ ਦੂਜੇ ਦੇ ਉੱਤੇ ਡਿਗਰੀਆਂ ਸੀ, ਤੁਹਾਡੇ ਰੀਜ਼ਨ ਬੜੇ ਵੈਲਿਡ ਸਰ, ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਸਰ, ਆਖਰੀ ਹਿੱਸੇ ਵਿੱਚ ਅਸੀਂ ਆਵਾਂਗੇ। ਕੇਂਦਰ ਦੇ ਆਰਡਰ 'ਤੇ ਅਸਲ ਵਿੱਚ ਕੌਣ ਕੌਣ ਔਖਾ ਹੈਗਾ, ਜਿਹੜੇ ਜਿਹੜੇ ਔਖੇ ਹੈਗੇ ਆ ਉਹਨਾਂ ਦੇ ਦਰਦ ਨੂੰ ਕੇਂਦਰ ਸਰਕਾਰ ਕਿੰਨਾ ਸਮਝਦੀ ਪਈ ਹੈਗੀ ਹੈ। ਮਸਲਾ ਜਿਹੜਾ ਡਾਕਟਰ ਗਰਗ ਨੇ ਖੜਾ ਕੀਤਾ ਕਿ ਇਹ ਈਗੋ ਦਾ ਸਵਾਲ ਬਣ ਕੇ ਰਹਿ ਗਿਆ ਅਤੇ ਜਦੋਂ ਬਿਊਰੋਕਰੇਸੀ ਫੈਸਲਾ ਕਰੇ ਤਾਂ ਫਿਰ ਸਮਝ ਨਹੀਂ ਆਉਂਦਾ ਕਿ ਅਗਾਂਹ ਕੀ ਹੋਊਗਾ। ਇਕੱਲਾ ਬਿਊਰੋਕਰੇਸੀ ਨੂੰ ਕਟਹਿਰੇ 'ਚ ਕਿਉਂ ਖੜਾ ਕੀਤਾ ਜਾ ਰਿਹਾ, ਕਟਹਿਰੇ 'ਚ ਉਹਨਾਂ ਨੂੰ ਕਿਉਂ ਨਹੀਂ ਖੜਾ ਕੀਤਾ ਜਾ ਰਿਹਾ ਕਿ ਜਿਹੜੇ ਉਹਨਾਂ ਫੈਸਲਿਆਂ ਨੂੰ ਮੰਨਦੇ ਪਏ ਆ। ਵਾਪਸ ਆ ਰਿਹਾ, ਕਰੋਨਾ ਕਾਲ ਵਿੱਚ ਐਂਟਰੈਂਸ ਟੈਸਟ ਦੇ ਬਹਾਨੇ ਕਿਸ 'ਤੇ ਕੀ ਨਿਸ਼ਾਨੇ। ਹਰਦੀਪ ਸਿੰਘ ਕਿੰਗਰਾ ਸਰ, ਲਾਸਟ ਕਮੈਂਟ ਤੁਹਾਡਾ ਚਾਹੀਦਾ ਮੈਨੂੰ। ਜੋ ਡਾਕਟਰ ਗਰਗ ਨੇ ਸ਼ੰਕਾ ਪ੍ਰਗਟਾਈ ਹੈ ਕਿ ਸਰਕਾਰ ਦੀ ਮਨਸ਼ਾ 'ਤੇ ਉਹਨਾਂ ਨੂੰ ਸ਼ੱਕ ਹੈ ਅਤੇ ਇੱਕ ਇਹ ਵੀ ਕਹਿ ਰਿਹਾ ਕਿ ਉਹ ਇਹਦੇ ਵਿੱਚ ਆਪਦੇ ਜਿਹੜੇ ਕਰੀਬੀ ਹੈਗੇ ਆ ਉਹਨਾਂ ਨੂੰ ਮੈਡੀਕਲ ਸਾਇੰਸ ਅਤੇ ਇੰਜੀਨੀਅਰਿੰਗ ਦੇ ਵਿੱਚ ਭੇਜਿਆ ਜਾਵੇਗਾ, ਕਿੰਗਰਾ ਸਾਹਿਬ ਤੁਸੀਂ ਇਸ ਤਰ੍ਹਾਂ ਇਤਫਾਕ ਰੱਖਦੇ ਹੋ? ਦੇਖੋ ਮੇਰਾ ਕੱਲ੍ਹ ਦਾ ਟਵੀਟ ਪੜ੍ਹ ਲਓ, ਮੈਂ ਬਿਲਕੁਲ ਆਹੀ ਟਵੀਟ ਕੀਤਾ ਜਿਹੜੀ ਡਾਕਟਰ ਸਾਹਿਬ ਨੇ ਗੱਲ ਆਖੀ ਹੈ। ਨਾ ਮੇਰੀ ਕੋਈ ਡਾਕਟਰ ਸਾਹਿਬ ਨਾਲ ਗੱਲ ਹੋਈ ਹੈ ਅਤੇ ਨਾ ਮੈਂ ਇਹਨਾਂ ਨੂੰ ਪੁੱਛਿਆ, ਪਰ ਇਹ ਖਦਸ਼ਾ ਜ਼ਰੂਰ ਹੈ ਕਿ ਜੇ ਤੁਸੀਂ ਧੂੜ 'ਚ ਟੱਟੂ ਭਜਾਓਗੇ ਤਾਂ ਪਤਾ ਨਹੀਂ ਕਿਹਦਾ ਮੂਹਰੇ ਅੱਜ ਕੱਲ੍ਹ, ਜੋ ਮਰਜ਼ੀ ਕਰ ਲਓ। ਸੋ ਇਹ ਇਸ ਵੇਲੇ ਧੂੜ ਦਾ ਸਮਾਂ ਹੈ, ਇਸ ਧੂੜ ਦੇ ਸਮੇਂ ਦੇ ਵਿੱਚ ਸਾਨੂੰ ਕੰਪੀਟੀਟਿਵ ਰੇਸਾਂ ਨਹੀਂ ਕਰਨੀਆਂ ਚਾਹੀਦੀਆਂ, ਕੋਈ ਵੀ ਕੰਪੀਟੀਸ਼ਨ ਪੈਂਡੈਮਿਕ ਦੇ ਵਿੱਚ ਤੇ ਵਾਰ ਟਾਈਮ ਦੇ ਵਿੱਚ ਨਹੀਂ ਹੋਣਾ ਚਾਹੀਦਾ ਕਿਸੇ ਕਿਸਮ ਦਾ ਕੰਪੀਟੀਸ਼ਨ। ਓਲੰਪਿਕ ਖੇਡਾਂ ਨਹੀਂ ਹੋ ਰਹੀਆਂ, ਤੁਸੀਂ ਜ਼ੀ ਕਰਨ ਨੂੰ ਫਿਰਦੇ ਹੋ, ਤੁਸੀਂ ਬੰਦਿਆਂ ਨੂੰ ਸਿਲੈਕਟ ਕਰ ਲਓਗੇ ਮੁੰਡਿਆਂ ਨੂੰ, ਉਦੋਂ ਬਾਅਦ ਕੀ ਕਰਨਗੇ ਮੁੰਡੇ? ਫਿਰ ਕਾਲਜ ਯੂਨੀਵਰਸਿਟੀਆਂ ਖੋਲ੍ਹ ਲਓਗੇ ਤੁਸੀਂ? ਤੁੱਤ ਤਾਂ ਹੁਣ ਨਹੀਂ ਖੁੱਲੀਆਂ ਗਈਆਂ, ਮਗਰੋਂ ਕਿਵੇਂ ਖੋਲ੍ਹ ਲਓਗੇ? ਇਹ ਸਾਰਾ ਕੁਝ ਸੋਚਣ ਵਾਲੀ ਗੱਲਾਂ ਨੇ। ਦੇਖੋ ਇਹ ਈਗੋਇਸਟਿਕ ਨਹੀਂ, ਇਹ ਕੇਂਦਰ ਦੀ ਸਰਕਾਰ ਇਸ ਵੇਲੇ ਜਿਹੜੀ ਹੈ ਉਹ ਇੱਕ ਆਟੋਕ੍ਰੇਸੀ ਵੱਲ ਵੱਧ ਰਹੀ ਹੈ, ਉਹ ਪਾਣੀ ਨੂੰ ਟੇਸਟ ਕਰ ਕਰਕੇ ਵੇਖਦੇ ਨੇ, ਟੈਸਟ ਕਰ ਕਰਕੇ ਵੇਖੇ ਕਿੰਨਾ ਗਹਿਰਾ ਹੈ ਤੇ ਕਿੰਨੀ ਕੁ ਲੋਕਾਂ ਦੀ ਟੋਲਰੈਂਸ ਹੈ ਕਿ ਅਸੀਂ ਕਿੱਡੇ ਹਾਰਸ਼ ਤੇ ਗਲਤ ਫੈਸਲੇ ਲੈ ਕੇ ਲੋਕਾਂ ਦੇ ਸਾਹਮਣੇ ਜਾਂਦੇ ਹਾਂ, ਲੋਕ ਇਹਨੂੰ ਕਿੰਨਾ ਕੁ ਟੋਲਰੇਟ ਕਰਨਗੇ, ਇਹ ਉਹਨਾਂ 'ਚੋਂ ਇੱਕ ਫੈਸਲਾ ਹੈ। ਵਰਨਾ ਵਾਰ ਟਾਈਮ ਦੇ ਵਿੱਚ ਤੇ ਐਪੀਡੈਮਿਕ ਦੇ ਵਿੱਚ ਕਦੇ ਵੀ ਕਿਸੇ ਕਿਸਮ ਦਾ ਕੋਈ ਕੰਪੀਟੀਸ਼ਨ, ਨਾ ਓਲੰਪਿਕ ਖੇਡਾਂ ਹੋ ਸਕਦੀਆਂ, ਨਾ ਏਸ਼ੀਅਨ ਖੇਡਾਂ ਹੋ ਸਕਦੀਆਂ। ਹਾਂ, ਸ਼ੋ ਬਿਜ਼ਨਸ ਦੇ ਜ਼ਰੂਰ ਮੈਚ ਹੋ ਰਹੇ ਹੈ, ਚਾਹੇ ਉਹ ਕ੍ਰਿਕਟ ਦੇ ਹੋਣ ਚਾਹੇ ਫੁੱਟਬਾਲ ਦੇ ਹੋਣ, ਜਿਹੜੀਆਂ ਐਂਟਰਟੇਨਮੈਂਟ ਵਾਲੀਆਂ ਖੇਡਾਂ ਨੇ, ਕੰਪੀਟੀਟਿਵ ਜਿਹੜੀਆਂ ਖੇਡਾਂ ਨੇ, ਕੰਪੀਟੀਟਿਵ ਜਿਹੜੇ ਐਗਜ਼ਾਮ ਨੇ, ਉਹ ਇਹਨਾਂ ਦਿਨਾਂ ਵਿੱਚ ਕਦੇ ਹੋਣੇ ਨਹੀਂ ਚਾਹੀਦੇ। ਠੀਕ ਹੈ ਸਰ। ਚੰਨੀ ਸਾਹਿਬ, ਸਰ ਕੁਛ ਤਾਂ ਚੀਜ਼ਾਂ ਆਪਾਂ ਮੰਨ ਸਕਦੇ ਕਿ ਨਹੀਂ, ਆਪਾਂ ਥੋੜ੍ਹਾ ਜਿਹਾ ਸਰਕਾਰ ਜੇ ਸੋਚੇ ਕਿ ਸਟੈਪ ਬੈਕ ਕੀਤਾ ਜਾ ਸਕਦਾ, ਥੋੜ੍ਹਾ ਬਹੁਤ ਸੋਚਿਆ ਜਾ ਸਕਦਾ, ਵਿਚਾਰਿਆ ਜਾ ਸਕਦਾ, ਇਸ ਨੂੰ ਪੋਸਟਪੋਨ ਕੀਤਾ ਜਾਵੇ, ਸਰ ਇਹੋ ਜਿਹਾ ਵਿਚਾਰ ਤੁਹਾਡੇ ਮਨ ਵਿੱਚ ਨਿੱਜੀ ਤੌਰ 'ਤੇ ਆਉਂਦਾ ਚੰਨੀ ਸਾਹਿਬ ਜਾਂ ਨਹੀਂ ਆਉਂਦਾ ਗਾ? ਨਹੀਂ, ਮੇਰੇ ਮਨ 'ਚ ਇਸ ਨਿੱਜੀ ਤੌਰ 'ਤੇ ਨਹੀਂ ਆ ਰਿਹਾ ਔਰ ਨਹੀਂ ਨਾ ਹੀ ਆਉਣਾ ਚਾਹੀਦਾ ਹੈਗਾ, ਕਿਉਂਕਿ ਅਸੀਂ ਸਾਰੀ ਦੁਨੀਆ ਬੰਦ ਨਹੀਂ ਕੀਤੀ ਹੈਗੀ, ਸਾਰੀ ਦੁਨੀਆ ਖੁੱਲ੍ਹ ਰਹੀ ਹੈ ਔਰ ਵੱਧ ਤੋਂ ਵੱਧ ਐਫਰਟਸ ਹੋ ਰਹੀ ਹੈ, ਅਸੀਂ ਖੋਲ੍ਹੀ ਜਾਈਏ ਖੋਲ੍ਹੀ ਜਾਈਏ ਖੋਲ੍ਹੀ ਜਾਈਏ, ਇਹ ਕਦਮ ਉਹਦੇ ਵੱਲੀ ਇੱਕ ਸਟੈਪ ਹੈਗਾ। ਔਰ ਦੂਸਰੀ ਗੱਲ ਮੈਂ ਜਿਹੜੀ ਕਹਿਣੀ, ਡਾਕਟਰ ਸਾਹਿਬ ਨੇ ਕਿਹਾ ਸੀਗਾ ਕਿ ਇਹ ਜਿਹੜੀ ਸਰਕਾਰ ਹੈ ਉਹ ਭਰੋਸੇ ਵਾਲੀ ਸਰਕਾਰ ਹੈ ਔਰ ਪਿਛਲੀ ਵਾਰੀ ਨਾਲੋਂ ਜ਼ਿਆਦਾ ਸੀਟਾਂ ਲੈ ਕੇ ਅੱਗੇ ਆਈ ਹੋਈ ਹੈਗੀ ਹੈ ਔਰ ਇਹ ਕੋਈ ਮਹਿਲਾਂ ਦੀ ਸਰਕਾਰ ਨਹੀਂ ਹੈਗੀ ਕਿ ਮਹਿਲਾਂ 'ਚ ਬੈਠ ਕੇ ਫੈਸਲੇ ਹੁੰਦੇ ਆ ਜਾਂ ਇਹ ਇੱਥੇ ਤਾਂ ਹਰ ਬੰਦਾ ਇੱਕ ਗਲੀ ਦੇ ਵਿੱਚੋਂ ਉੱਠ ਕੇ ਆਇਆ ਹੋਇਆ ਜਿਹਨੂੰ ਲੋਕਾਂ ਦਾ ਦਰਦ ਦੁੱਖ ਜ਼ਿਆਦਾ ਪਤਾ ਹੈ। ਔਰ ਚੰਨੀ ਸਾਹਿਬ ਇਸ ਦੇ ਨਾਲ ਇੱਕ ਸਵਾਲ ਹੋਰ ਲੈ ਲਓ ਚੰਨੀ ਸਾਹਿਬ, ਡਾਕਟਰ ਗਰਗ ਦਾ ਇਸ਼ਾਰਾ ਇੱਕ ਹੋਰ ਸੀਗਾ, ਤੁਸੀਂ ਇਸ ਦੇ ਬਹਾਨੇ ਆਪਦੀ ਇੱਕ ਯੂਥ ਬ੍ਰਿਗੇਡ ਤਿਆਰ ਕਰਨਾ ਚਾਹ ਰਹੇ ਹੋ, ਆਪਦੇ ਤੁਸੀਂ ਬੱਚੇ ਸੈੱਟ ਕਰਾਉਣੇ ਆ? ਦੇਖੋ ਨਾ, ਇਹ ਦੇਖੋ ਜੇ ਅਸੀਂ ਇਦਾਂ ਸਿਸਟਮ ਨੂੰ ਮਿਸਟਰਸਟ ਕਰਾਂਗੇ, ਇਹ ਕੋਈ ਬਹੁਤੀ ਅੱਛੀ ਸੋਚ ਨਹੀਂ ਹੈਗੀ ਔਰ ਸਾਰੇ ਕੰਟਰੀ 'ਚ ਹੋ ਰਿਹਾ ਔਰ ਅਸੀਂ ਬੰਦੇ ਇਹ ਸੋਚ ਇਸ ਤਰ੍ਹਾਂ ਸੋਚ ਰਹੇ ਹਾਂ ਜਿਵੇਂ 50-60 ਲੱਖ ਬੰਦਾ ਇਕੱਲੇ ਪੰਜਾਬ 'ਚ ਆਉਣਾ। ਸਾਡਾ ਕੰਟਰੀ ਵੀ ਬਹੁਤ ਵੱਡਾ ਹੈ, ਇੰਨਾ ਵਾਈਡ ਹੈ, ਇੰਨੇ ਸ਼ਹਿਰਾਂ ਦੇ ਵਿੱਚ ਅਸੀਂ ਜਿਹੜੇ ਟੈਸਟ ਸੈਂਟਰ ਬਣਾਏ ਹੈਗੇ ਨੇ ਉਸ ਹਿਸਾਬ ਦੇ ਨਾਲ ਜਿਹੜਾ ਹੈਗਾ। ਸਰ ਮੈਨੇਜ ਤਾਂ ਸੂਬਿਆਂ ਨੇ ਕਰਨਾ ਨਾ ਸਰ, ਉੱਥੋਂ ਦੇ ਸਟਾਫ ਹੈ ਉੱਥੇ ਸਾਰਾ ਕੁਛ ਮੈਨੇਜ ਹੋਣਾ ਸਰ, ਸਟੇਟ ਦੇ ਤਾਂ ਸੈਂਟਰ ਨੇ ਤਾਂ ਸਿਰਫ ਸੁਪਰਵਿਜ਼ਨ ਕਰਨੀ ਹੈ ਨਾ ਸਰ, ਆਰਡਰ ਦੇਤਾ ਵੀ ਆ ਚਲੋ ਜੀ ਲਾਗੂ ਕਰੋ। ਜਿਹੜੀਆਂ ਸਾਡੀ ਜਿਹੜੀ ਸਿਸਟਮ ਹੈ ਬਹੁਤ ਹੌਚ ਪੌਚ ਹੋਇਆ ਹੋਇਆ, ਬਹੁਤ ਮੈਂ ਕਿਹੜੇ ਕਿਹੜੇ ਉਹ ਗੱਲ ਆਪਾਂ ਕਿਸੇ ਹੋਰ ਪਾਸੇ ਲਾ ਕੇ ਜੇ ਸਾਰੇ
नहीं किंगरा साहब, किंगरा साहब ये स्टेट पर जी गल कह रहे हो ठीक कह रहे हैं, इदा ही हो रहा सर। साढ़े को कई खबरें यह आई हैं, आम दुकाना बंद करती आप ठेके खोली जाने सर। किंगरा साहब ये है सच है सर, इन चो भजना चाहिए सानू। डाटा गर्ग सर लास्ट कमेंट, डाटा गर्ग सर लास्ट कमेंट थोड़ा चाहिए। मैं मैं सर कोई हल दस दो सर, कोई हल है। हल दसो इस पहली गल तो यह कहना कि मध्य प्रदेश का स्कैम सब नू पता है कि वो स्कैम कि चलता सी। उदों तो कोई करोना भी नहीं सी, और वो इन्हां ही टेस्टां दा स्कैम सी। मेडिकल स्कैम नोन है, व्यापम घोटाला, ठीक है ना, वो सब नू पता है। इस करके ये कोई दो राय नहीं है, कहन नू जो मर्जी असीं कहीए, क्लेम जो मर्जी करिए, जो सामने दिखता है। हाथ खुंगन को आरसी क्या। दूजी गल जी मैं कहना वो ये है कि जी पिछे हटन का नहीं, जब टाइम देना जरूरी हुंदा है। बच्चा तो जान से बच्चे ने तैयारी नहीं करनी, यदा मतलब है भी थोड़ी तैयारी होवे ना होवे। जिवें इत्थे बाबा फरीद का पेपर लीक हुंदा सी, वो पेपर बहुत औखा पाउणा। मैनूं किसी ने कहा भी औखा पेपर क्यों पाउंदे ने, मैं कहा इस करके पाउंदे बाकी बच्चों के नंबर घट आउण, दूजे नूं तां औखे पेपर दे सवाल पहले ही याद ने। सो ये हैगा, ये हुंदा रहा, मैं पुछते आप। दूजी गल, दूजी गल मैं कहना बच्चों की तैयारी करनी है। तुसीं स्टेटां नूं पैसा ट्रांसफर करो, क्योंकि स्टेटां ने प्रबंध करना, पुलिस लाउणी है, दिओ पैसा फिर उन्हां नूं। सेंटर वधाओ, थोड़े कोल इह तुसीं एक एक जिले हैडकुआटर से, एक एक तहसील हैडकुआटर से, तुसीं सारियां तहसीलां सारे जिला हैडकुआटर से, तुसीं 100-100 50-50 कंप्यूटर का अरेंजमेंट क्यों नहीं कर सकते भी बच्चे एक बार आन वो बैठ जाने, उद्दे कंप्यूटर सारे साफ कर दो, दूजे फिर दो दिन चाहे तीन दिन च 15 लाख बच्चा हो जूगा। लंबा काम नहीं है, पर की तुहाडी मंशा है? और ये बहुत ज़्यादा पैसा नहीं लगता, ये जान बुझ के करा जाता है। मैं तुम्हें एक छोटी जी तां उदाहरण दिंदा, मैं टाइम नहीं ज़्यादा देना। मैं कहा भी पठानकोट के सेंटर बना दो, उस वक्त मैं जॉइंट डायरेक्टर सीगा, उस वक्त एक मीटिंग सी, मुख्यमंत्री साहब लै रहे सी, बादल साहब, वो जी वो कहे वाइस चांसलर कहे ना ये तो बहुत औखा। मैं कहा जी कोई औखा नहीं, पठानकोट ता नहीं बनाना चाहते भी इन्हों का 10,000 रुपया वाधू खर्च होना है। ये 10,000 रुपया बचाने वास्ते बच्चों को तंग करते हैं भी जो हुशियारपुर जाओ ना, जा पठा उ जलंधर जाओ, जा अमृतसर जाओ। ये जिहड़ियां गल्लां ने ना, पैसा जे असी टेस्ट लेना है असी 2-3 दिन चलीए, हर वारी वह जो कंप्यूटर उन्होंने पूरा सैनिटाइज हो, जिन्ना टाइम बहुत लगना है। बच्चे के उत्ते टेंशन बहुत होनी है, मैंने पता रोल नंबर दिखा के अंदर जाने वेले घंटा तो असं उत्थे पहला बनाने, इतने सैनिटाइज होना है, वह टेस्ट देखना है, वह रोल नंबर, इतने तो बहुत टाइम लगना है जी। इस करके ज़्यादा सेंटर बनाइए, एक तो ट्रैवल घट करना पवे, नेड़े नेड़े आन, 2 महीने टाइम दईए, अक्टूबर के एंड के 2-3 दिन ही सारा टेस्ट हो सकता। बहुत धन्यवाद, ठीक, बहुत धन्यवाद डॉक्टर गर्ग तुहाडा, चन्नी साहब तुहाडा बहुत धन्यवाद, किंगरा साहब तुहाडा बहुत धन्यवाद। मैनूं उम्मीद है कि साडे दर्शकों नूं ये चर्चा समझ आई होगी। ये रोले वाली चर्चा नहीं सी, समझाउण वाली चर्चा सी, पर इस चर्चा दे विचाले कुछ पॉइंट है वो दसे गया कि इन्हां दा हल निकल सकदा, थोड़ा पोस्टपोन करना पऊगा, उस दे नाल सानूं सेंटर वधाउणे पैणगे, स्टेट गौरमेंट्स नूं हैल्प करनी पऊगी, ये सारे पॉइंट निकल के आए। पर इस सब दे विच वड्डा पॉइंट जिहड़ा निकल के आया वो ये है कि स्कैम का शक भी प्रगटाया जा रहा है। जो स्कैम का शक प्रगटाया जाए तो फिर इस ते सियासत होनी चाहती है कि नहीं होनी चाहती, ये सियासतदानों ने फैसला करना। पर जे स्टूडेंट, जे देश का फ्यूचर जे वह बीमार अगे वधेगा तो फिर सानू चिंता करनी पवेगी। जे असी चिंता नहीं करांगे तो असी फिर उस धिर नाल खड़े हाँ जिहड़े सिर्फ साडे ते फैसले थोपदी पई है। जे असी सवाल नहीं पुछांगे तो असी आपका फ्यूचर भी खराब कर लवेंगे। बहुत धन्यवाद।